हाँ जी राजे, गुड मॉर्निंग राजे। आपां देखो जिहड़ा पुनर्जागरण कर चुके हैं, रेनेसांस कर चुके हैं, रीफॉर्मेशन कर चुके हैं, धर्म सुधार अंदोलन कर चुके हैं। अपना अगला चैप्टर हैगा आ 1789 दी फ्रेंच रेवोल्यूशन, 1799 दी फ्रांस की क्रांति किवें आई। देखो कोई भी क्रांति है ना, जिहड़ी कोई भी क्रांति है वह एक दिन च कदे भी नहीं आ सकती, एक दिन च कदे भी नहीं आ सकती। आ देखो हुण तुसीं किसान अंदोलन में देख लो, किसान अंदोलन है जिहड़ा, देखो किन्नी मेजोरिटी दे विच असीं लड़ रहे हैं किसानां दे पुत्त, भी साडा जिहड़ा है MSP जां तां निर्धारित कर दित्ती जावे साडी फसल दी, जां फिर जिहड़ा बिल है कैंसल कर दित्ता जावे। वड्डे लैवल ते ह्यूज लैवल ते लोकी इकट्ठे हो रहे ने ते सरकार दे विरुद्ध है जिहड़ा मुजाहरा कर रहे ने। उसे तरीके नाल फ्रांस दे विच भी देखो 1799 दे विच जो लोग एकजुट होए ते सरकार दी इट नाल इट वज गई। उस वेले बुबरो वंश दा राज सीगा, देखो फ्रांस दे विच, फ्रांस दे विच उस वेले जिहड़ा आ एक वंश सी बुबरो, बुबरो वंश सीगा। इह वंश दे जिहड़े भी लीडर सी जां कह लो बादशाह सी, इन्हां तों लोक सैटिस्फाइड नहीं सी, इन्हां दीआं मारू नीतियां करके ही जिहड़े लोग सीगे इन्हां दे विरुद्ध खड़े हो चुके सी, इन्हां दे विरुद्ध खड़े हो चुके सी, इन्हां दे जिहड़ियां नीतियां मारू सी उन्हां दे नाल ही लड़न लई इन्हां ने एक क्रांति कीती। जिहड़ी क्रांति है मैं तुहानूं पहलां भी दस चुकी हाँ, किसी एक दिन च क्रांति नहीं आती, एक बंदा जिहड़ा क्रांति नहीं कर सकता। उहदे व्यूज़ नाल जदों लोग जुड़दे ने, आवाम जुड़दी है, तां ही किते ना किते एक क्रांति आउंदी है, रेवोल्यूशन आउंदी आ, जिवें कि हुण साडे भारत दे विच एट प्रेजेंट टाइम चल रही आ। ठीक है ना, हुण देखो एक बिल पास कर दिता गया आ जिहदे राही कहता रहे ने भी किसान जिथे मर्जी मतलब कि अपना अनाज है जिहड़ा उह वेच सकदा है, पर उहदी MSP, ठीक है ना, उहदी MSP तां हाले तक निर्धारित नहीं कीती गई। जे तां उहदी MSP निर्धारित कर दित्ती गई, मिनीमम जिहड़ा प्राइज़ आ जे उह निर्धारित कर दित्ता जांदा आ कि जे इस तों घट प्राइज़ ते कोई भी व्यापारी है जे उह अनाज चकदा है, डैट मीनस उहनूं जेल होगी जां उहनूं सज़ा होगी, जिवें कतल दे केस 7 साल की सज़ा आ। ठीक है, इसे तरीके नाल मतलब कि उहदी सज़ा भी निर्धारित कर दित्ती जाए ताकि किसान उहदा हक तां मिले, ऐ ना ना होए कोडियां दे भाई फसलां विकणियां स्टार्ट हो जाण। सेम एग्जैक्ट थोड़ा बहुत हेर फोर फेर हो सकता कॉजिज दे विच, ठीक है, जदों कोई क्रांति आती है उहदे पिछे हरेक थां ते कोई ना कोई कारण हुंदा आ, अलग तरीके दे कारण हुंदे ने। हुण असीं अज कोशिश करनी है जानण दी कि फ्रेंच रेवोल्यूशन है जिहड़ी 1789 दे विच आई है उहदे पिछे कारण की सन, किहड़े किहड़े कारणां करके क्रांति आई। कहिंदे 1799 दी जिहड़ी फ्रांसीसी क्रांति सी ना, फ्रांस दे इतिहास विच ही नहीं सगो सारे यूरोप विच इक युग पलटाऊ घटना मन्नी गई है। इस क्रांति दे जिहड़े दो मेन कॉज मन्ने गए ने हिस्टोरियंस वल्लों उह हैगे ने, कहिंदे इक तां इहनां दी दोषपूर्ण शासन व्यवस्था सी। शासन व्यवस्था देखो विजन नाल आउंदी हुंदी है, मैं बार बार इको ही गल करदी हाँ, जिहड़ा बंदा शासन करना जानदा है ना दैट मीनस उहदे कोल विजन है, उहनूं पता मैं सैटिस्फाइड किवें करना लोकां नूं। एवें नहीं अकबर नूं अकबर दी ग्रेट दा दर्जा दित्ता गया सी, ठीक है ना, हिस्टोरियंस ने अकबर नूं अकबर दी ग्रेट दा दर्जा दित्ता क्योंकि एवरीबडी सैटिस्फाइड, सब नूं सैटिस्फाइड करके बैठा होया सी इह। बट जानकारी की है, इन्हें देखो नौ रतन इन्हें कर ले सीगे, नौ रतन इन्हें जिहड़े ने इस्टैबलिश किए सी, अपने हरेक नूं अलग अलग डिपार्टमेंट दिता, भाई तेरा डिपार्टमेंट है जिहड़ा चंगी तरीके नाल चलना चाहिए। हुण विजन की गल आती है, जिस बंदे कोले विजन है वह सच्ची ही बहुत वधिया तरीके नाल एडम चला सकदा है। देखो जिहड़ा बंदा चंगे काम करेगा उहदे विरुद्ध भी लोग होणगे, बट उहदा विजन क्लीयर होना चाहिए, उहदा विजन क्लीयर होना चाहिए इहदे च किन्नू, ठीक है, इहदे विच किन्नू मतलब कि बेनीफिट हो रहा किन्नू नहीं हो रहा, क्योंकि देखो असी सारे नू सैटिस्फाइड नहीं कर सकते, बट साडा फर्ज बनता जदों असी तख्तां ते बैठे हाँ, जदों असी ताजां ते बैठे हाँ, उदों साडे कोले हरेक बंदा सैटिस्फाइड होके जाए, खासकर आम लोग जिहड़े टैक्स पेयर ने, जिहड़े तुहानू टैक्स दिंदे ने। कुलीन वर्ग जिहड़ा आ उह उस वेले फ्रांस दे विच दो ही वर्ग सीगे, कुलीन ते पादरी वर्ग, जिहड़े टैक्स पे नहीं करदे सी, आम जनता साडे वाली जनता जिहड़ी है टैक्स
ਟੈਕਸਪੇਅਰ ਸੀ ਬਟ ਫਿਰ ਵੀ ਅਸੀਂ ਹਰਾਸ਼ਮੈਂਟ ਦਾ ਸ਼ਿਕਾਰ ਸੀ ਅੱਜ ਦੀ ਡੇਟ 'ਚ ਵੀ ਅਸੀਂ ਹਰਾਸ਼ਮੈਂਟ ਦਾ ਸ਼ਿਕਾਰ ਹਾਂ ਇੱਕਵੀਂ ਸਦੀ ਚੱਲ ਰਹੀ ਹੈ ਦੇਖੋ ਇੱਕਵੀਂ ਸਦੀ ਚੱਲ ਰਹੀ ਹੈ ਉਹਦੇ ਵਿੱਚ ਵੀ ਅਸੀਂ ਹਰਾਸ਼ਮੈਂਟ ਦਾ ਸ਼ਿਕਾਰ ਹੋ ਰਿਹਾ ਜਦਕਿ ਰੋਡ 'ਤੇ ਚੱਲਣ ਦਾ ਖਾਣ ਪੀਣ ਦੀ ਕੋਈ ਚੀਜ਼ ਹੈ ਹਰੇਕ 'ਤੇ ਅਸੀਂ ਹੈ ਜਿਹੜਾ ਟੈਕਸ ਦੇ ਰਹੇ ਹਾਂ GST ਲੱਗੀ ਹੋਈ ਹੈ ਸਾਡੇ ਬਟ ਅਸੀਂ ਫਿਰ ਵੀ ਹਰਾਸ਼ ਹੋ ਰਹੇ ਹਾਂ ਅਸੀਂ ਸੜਕਾਂ 'ਤੇ ਆ ਰਹੇ ਹਾਂ ਡੈਟ ਮੀਨਸ ਕਿਤੇ ਨਾ ਕਿਤੇ ਇਹਨਾਂ ਦੇ ਵਿਜ਼ਨ 'ਚ ਕਮੀ ਹੈ ਜਾਂ ਇਹਨਾਂ ਦੇ ਸ਼ਾਸਨ ਵਿਵਸਥਾ ਵਿੱਚ ਕਮੀ ਹੈ ਉਸੇ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਫਰੈਂਚ ਰੈਵੋਲਿਊਸ਼ਨ ਦੀ ਕ੍ਰਾਂਤੀ ਕਿਉਂ ਆਈ ਫਰਾਂਸ ਦੇ ਵਿੱਚ ਹੈ ਜਿਹੜਾ ਕ੍ਰਾਂਤੀ ਕਿਉਂ ਆਈ ਹੈ ਕਿਹੜੇ ਕਾਰਨਾਂ ਕਰਕੇ ਫਰਾਂਸ ਦੇ ਵਿੱਚ ਇਹ ਰੈਵੋਲਿਊਸ਼ਨ ਆਈ ਠੀਕ ਹੈ ਉਹਦੇ ਕੀ ਕਾਰਨ ਇੱਕ ਤਾਂ ਮੈਂ ਦੱਸਤਾ ਸ਼ਾਸਨ ਵਿਵਸਥਾ ਦੋਸ਼ਪੂਰਨ ਸੀ ਦੂਜੀ ਸਮਾਜ ਦਾ ਸਮੰਤਵਾਦੀ ਜਿਹੜਾ ਢਾਂਚਾ ਆ ਉਹ ਵੀ ਬਹੁਤ ਜ਼ਿਆਦਾ ਹਿਸਟੋਰੀਅਨਸ ਨੇ ਕਿਹਾ ਖਰਾਬ ਚੱਲਦਾ ਸੀ ਸਮੰਤ ਆਹ ਦੇਖੋ ਹੁਣ ਵੀ ਸਮੰਤਵਾਦ ਹੀ ਆ ਜਾਣਾ ਤੁਹਾਡਾ ਨਾ ਮਤਲਬ ਕਿ ਠੇਕੇਦਾਰਾਂ ਦੀਆਂ ਬੋਲੀਆਂ ਲੱਗਿਆ ਕਰਨੀਆਂ ਨੇ ਜਿਹੜੇ ਆ ਵਪਾਰੀ ਆਉਣਗੇ ਨਾ ਵੱਡੇ ਅਡਾਨੀ ਹੋ ਗਏ ਅੰਬਾਨੀ ਵਰਗੇ ਹੋ ਗਏ ਇਹਨਾਂ ਨੇ ਠੇਕੇਦਾਰ ਨਿਯੁਕਤ ਕਰਨੇ ਨੇ ਅਤੇ ਉਹਨਾਂ ਤੋਂ ਬੋਲੀਆਂ ਲਗਾਈਆਂ ਜਾਣੀਆਂ ਹਾਂ ਭਾਈ ਤੂੰ ਦੱਸ ਪਟਿਆਲੇ ਸ਼ਹਿਰ ਤੋਂ ਕਿੰਨਾ ਲਗਾਨ ਇਕੱਠਾ ਕਰਕੇ ਦੇਂਗਾ ਫਿਰ ਉਹ ਬੋਲੀ ਲਗਾਊਗਾ ਜੀ ਮੈਂ ਇੰਨਾ ਕਰ ਦੂੰਗਾ ਮੈਂ ਇੰਨਾ ਕਰ ਦੂੰਗਾ ਠੀਕ ਹੈ ਮੈਂ 25 ਕਰੋੜ ਦੇ ਦੂੰਗਾ ਮੈਂ 26 ਕਰੋੜ ਦੇ ਦੂੰਗਾ ਉਹ ਨਿਕਲਣਾ ਕਿੱਥੋਂ ਆ ਸਾਡੇ ਤੋਂ ਅਸੀਂ ਆਪਦੇ ਹੀ ਖੇਤਾਂ ਦੇ ਵਿੱਚ ਬੰਧਵਾਂ ਮਜ਼ਦੂਰਾਂ ਵਾਂਗੂ ਕੰਮ ਕਰਾਂਗੇ ਜੇ ਇਹ ਸਿਸਟਮ ਆਉਂਦਾ ਆ ਠੀਕ ਹੈ ਹੁਣ ਜੇ ਮੈਂ ਗੱਲ ਕਰਾਂ ਮੈਂ ਇਹਦੇ ਕਿੰਨੇ ਕਾਰਨ ਹੁੰਦੇ ਆ ਆਪਾਂ ਪੜ੍ਹਦੇ ਹਾਂ ਹਿਸਟਰੀ ਦੇ ਵਿੱਚ ਅਸੀਂ ਕਾਰਨ ਕਿਹੜੇ ਕਿਹੜੇ ਕਰਨੇ ਹੁੰਦੇ ਨੇ ਅਸੀਂ ਕਾਰਨ ਕਿਹੜੇ ਕਿਹੜੇ ਕਰਨੇ ਹੁੰਦੇ ਨੇ ਸ਼ੋਸ਼ਲ ਕੋਜ਼ ਕਰਨਾ ਹੁੰਦਾ ਠੀਕ ਹੈ ਰਿਲੀਜੀਅਸ ਕੋਜ਼ ਪੋਲੀਟੀਕਲ ਕੋਜ਼ ਠੀਕ ਹੈ ਕਿਹੜਾ ਕਿਹੜਾ ਬੋਲੋ ਨਾਲ ਨਾਲ ਸੋਸ਼ਲ ਕੋਜ਼ ਰਿਲੀਜੀਅਸ ਕੋਜ਼ ਪੋਲੀਟੀਕਲ ਕੋਜ਼ ਹੋਰ ਕਿਹੜਾ ਕੋਜ਼ ਹੋ ਗਿਆ ਹਾਂਜੀ ਹਾਂਜੀ ਦੱਸੋ ਇਕਨੋਮਿਕ ਕੋਜ਼ ਜਿਹੜਾ ਹੁਣ ਚੱਲ ਰਿਹਾ ਪਿਆ ਜਿਹਨੂੰ ਲੈ ਕੇ ਹੁਣ ਏਡੇ ਵੱਡਾ ਬਵਾਲ ਉੱਠ ਰਿਹਾ ਪਿਆ ਹੈ ਠੀਕ ਹੈ ਇਕਨੋਮਿਕਲੀ ਦੇਖੋ ਸਾਡੀ GDP ਮਾਈਨਸ 'ਚ ਜਾ ਰਹੀ ਹੈ -23.9% ਸਾਡੀ GDP ਵੀ ਮਾਈਨਸ 'ਚ ਜਾ ਰਹੀ ਪਈ ਹੈ ਸਾਡੇ ਦੇਸ਼ ਦਾ ਪਤਾ ਨਹੀਂ ਹਾਲੇ ਕੀ ਬਣਨਾ ਕੀ ਨਹੀਂ ਬਣਨਾ ਰੱਬ ਜਾਣੇ ਪਰ ਮੀਡੀਆ ਦਿਖਾ ਨਹੀਂ ਰਿਹਾ ਕੁਛ ਵੀ ਪਤਾ ਨਹੀਂ ਕਿਉਂ ਨਹੀਂ ਦਿਖਾ ਰਿਹਾ ਬਟ ਹੁਣ ਇਹਦੇ 'ਚ ਪਹਿਲੇ ਨੰਬਰ 'ਤੇ ਆਪਾਂ ਪੋਲੀਟੀਕਲ ਕੋਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਫਰੈਂਚ ਰੈਵੋਲਿਊਸ਼ਨ ਪਿੱਛੇ ਪੋਲੀਟੀਕਲ ਕੋਜ਼ ਕਿਹੜੇ ਕਿਹੜੇ ਸੀ ਜਿਹਦੇ ਕਰਕੇ ਲੋਕ ਇੰਨੇ ਅੱਕ ਗਏ ਕਿ ਉਹਨਾਂ ਨੇ ਕ੍ਰਾਂਤੀ ਦਾ ਝੰਡਾ ਚੱਕ ਲਿਆ ਆ ਜਾਓ ਜੀ ਪਹਿਲਾਂ ਪੋਲੀਟੀਕਲ ਕੋਜ਼ਿਸ ਦੇ ਉੱਤੇ ਆ ਜਾਓ ਕਿ ਅਸੀਂ ਪੋਲੀਟੀਕਲ ਕੋਜ਼ ਜਿਹੜੇ ਨੇ ਉਹ ਕਿਹੜੇ ਕਿਹੜੇ ਪੋਲੀਟੀਕਲ ਕੋਜ਼ ਸੀਗੇ ਪੋਲੀਟੀਕਲ ਕੋਜ਼ ਸਭ ਤੋਂ ਪਹਿਲਾਂ ਰਾਜਨੀਤਿਕ ਕਾਰਨ ਕਹਿੰਦੇ ਫਰਾਂਸੀਸੀ ਕ੍ਰਾਂਤੀ ਸ਼ੁਰੂ ਹੋਣ ਤੋਂ 2 ਸਾਲ ਪਹਿਲਾਂ ਹੀ ਇੱਕ ਜਿਹੜਾ ਆ ਵੰਸ਼ ਆਇਆ ਸੀ ਬੁਰਬੋ ਵੰਸ਼ ਆਇਆ ਸੀ ਇਸ ਵੰਸ਼ ਦੀ ਨੀਂਹ ਕ੍ਰਾਂਤੀ ਆਉਣ ਤੋਂ 2 ਈਅਰਸ ਪਹਿਲਾਂ ਹੀ ਰੱਖੀ ਗਈ ਸੀ 2 ਸਾਲ ਪਹਿਲਾਂ ਹੀ ਰੱਖੀ ਗਈ ਸੀ ਕ੍ਰਾਂਤੀ ਆਉਣ ਤੋਂ 2 ਸਾਲ ਪਹਿਲਾਂ ਹੀ ਰੱਖੀ ਗਈ ਸੀ ਕਹਿੰਦੇ ਇਸ ਮਤਲਬ ਕਿ ਵੰਸ਼ ਦੇ ਜਿਹੜੇ 5 ਸੁਲਤਾਨ ਨੇ ਜਾਂ ਮਹਾਰਾਜੇ ਸੀ ਜਾਂ ਬਾਦਸ਼ਾਹ ਸੀਗੇ ਉਹ ਇੰਨੇ ਕੈਪੇਬਲ ਨਹੀਂ ਸੀਗੇ ਉਹਨਾਂ ਦੀਆਂ ਬੇਵਕੂਫੀਆਂ ਕਰਕੇ ਹੀ ਲੋਕ ਨੇ ਜਿਹੜੇ ਉਹ ਭੜਕਣਾ ਸਟਾਰਟ ਹੋ ਗਏ ਪਹਿਲਾਂ ਸੀ ਹੈਨਰੀ ਚੌਥਾ ਠੀਕ ਹੈ ਹੈਨਰੀ 4th ਇਹਦਾ ਟਾਈਮ ਪੀਰੀਅਡ ਹੈਗਾ ਆ 589 ਤੋਂ ਲੈ ਕੇ 1610 ਠੀਕ ਹੈ ਅਤੇ ਜਿਹੜਾ ਦੂਜਾ ਸੀ ਲੂਇਸ 13ਵਾਂ ਠੀਕ ਹੈ ਇਹਦਾ ਟਾਈਮ ਪੀਰੀਅਡ 1610 ਤੋਂ ਲੈ ਕੇ 1643 ਫਿਰ ਆਇਆ ਲੂਇਸ 14ਵਾਂ ਠੀਕ ਹੈ 43 ਤੋਂ 1775 ਓਕੇ ਸੋਰੀ 1715 ਫਿਰ ਉਸ ਤੋਂ ਬਾਅਦ ਆਇਆ ਲੂਇਸ 15ਵਾਂ 1715 ਤੋਂ ਲੈ ਕੇ ਉਹਦਾ ਟਾਈਮ ਪੀਰੀਅਡ ਹੈਗਾ 1774 ਫਿਰ ਆਇਆ ਲੂਇਸ 16ਵਾਂ 1674 ਤੋਂ ਲੈ ਕੇ ਉਹਦਾ ਜਿਹੜਾ ਟਾਈਮ ਪੀਰੀਅਡ ਹੈ ਬੇਟਾ ਉਹ ਜਿਹੜਾ ਉਹਦਾ ਟਾਈਮ ਪੀਰੀਅਡ ਹੈ 1792 ਤੱਕ ਗਿਆ ਹੁਣ ਕਹਿੰਦੇ ਜਿੰਨੇ ਵੀ ਆ ਰਾਜੇ ਮਹਾਰਾਜੇ ਸੀ ਹੈਨਰੀ ਚੌਥਾ ਹੋ ਗਿਆ ਲੂਈ 13ਵਾਂ ਹੋ ਗਿਆ 14ਵਾਂ ਹੋ ਗਿਆ 15ਵਾਂ ਹੋ ਗਿਆ 16ਵਾਂ ਹੋ ਗਿਆ ਕਹਿੰਦੇ ਜੇ ਮੈਂ ਅਸੀਂ ਗੱਲ ਕਰੀਏ ਲੂਈ 14ਵੇਂ ਦੀ ਕਹਿੰਦੇ ਨਿਰੰਕੁਸ਼ ਸੀਗਾ 1643 ਦੇ ਵਿੱਚ ਹੈ ਕਹਿੰਦੇ ਗੱਦੀ 'ਤੇ ਬੈਠਿਆ ਪਰ ਨਾਬਾਲਗ ਸੀ 1643 ਤੋਂ ਬੈਠ ਕੇ 1700 ਜਿਹੜਾ ਮਤਲਬ ਕਿ 1661 ਤੱਕ ਹੈ ਜੇ ਇੱਕ ਕਾਰਡਲਿਨ ਮੈਜਰੀਨ ਨਾਂ ਦੇ ਇੱਕ ਮਤਲਬ ਕਿ ਮੰਤਰੀ ਨੇ ਇਹਦੀਆਂ ਡਿਊਟੀ ਸਾਂਭੀਆਂ
ਜਦੋਂ ਉਹਦੀ ਡੈਥ ਹੋ ਗਈ ਉਸ ਤੋਂ ਬਾਅਦ ਦੇਖੋ ਇਹ ਉਹੀ ਗੱਲਾਂ ਕਰਨ ਲੱਗ ਗਿਆ, ਐਸ਼ ਇਸ਼ਰਤ ਦੀ ਜ਼ਿੰਦਗੀ ਜੀਣ ਲੱਗ ਗਿਆ, ਆਪਣੇ ਆਪ ਨੂੰ ਰਾਜਾ ਮੰਨਦਾ ਸੀ ਅਤੇ ਆਪਣੇ ਆਪ ਦਾ ਜਿਹੜਾ ਧਨ ਸੀ ਉਹ ਕਾਫੀ ਵੇਸਟ ਕਰਦਾ ਸੀ, ਕਿਸਾਨਾਂ ਵੱਲ ਕੋਈ ਧਿਆਨ ਹੀ ਨਹੀਂ ਸੀ, ਜ਼ਿਆਦਾ ਫਿਰਨ ਤੁਰਨ ਵੱਲ ਧਿਆਨ ਦਿੱਤਾ ਹੋਇਆ ਸੀਗਾ, ਲੋਕਾਂ ਦੇ ਨਾਲ ਮਤਲਬ ਕਿ ਮੇਲ ਵਰਤਾਵ ਹੈ ਹੀ ਨਹੀਂ ਸੀ, ਪਤਾ ਹੀ ਨਹੀਂ ਸੀਗਾ ਵੀ ਸਾਡੀ ਜਿਹੜੀ ਆਵਾਮ ਹੈ ਉਹਦੇ ਨਾਲ ਕੀ ਬੀਤ ਰਿਹਾ, ਕਿਸਾਨਾਂ ਨਾਲ ਕੀ ਹੋ ਰਿਹਾ, ਉਹਨਾਂ ਲਈ ਕੋਈ ਧਿਆਨ ਨਹੀਂ ਸੀਗਾ, ਸਿਰਫ ਅਤੇ ਸਿਰਫ ਲਗਾਨ। ਦੇਖੋ ਜੇ ਉਹਨਾਂ ਦੇ ਅੰਦਰ ਕੁਛ ਜਾਊਗਾ ਤਾਂ ਹੀ ਖੇਤੀਬਾੜੀ ਕਰਨਗੇ, ਕਿਸਾਨ ਨੂੰ ਤੁਸੀਂ ਇਸ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੋਈ ਵਰਲਡ ਰਾਜੀ ਨਹੀਂ ਸਕਦਾ, ਠੀਕ ਹੈ ਨਾ, ਬਿਨਾਂ ਰੋਟੀ ਤੋਂ ਤੁਸੀਂ ਕੁਛ ਨਹੀਂ ਹੈਗੇ। ਜੇ ਕਿਸਾਨ ਜ਼ਿੰਦਾ ਰਹੂਗਾ ਤਾਂ ਹੀ ਹੈ ਨਾ, ਕਿਸਾਨ ਨੂੰ ਤਾਂ ਮਾਰਨ ਦਾ ਪੂਰਾ ਪੂਰਾ ਕਹਿ ਲਓ ਵੀ ਰਚ ਚੁੱਕੇ ਹਾਂ ਅਸੀਂ, ਹੈ ਨਾ, ਅਸੀਂ ਕਿਸਾਨਾਂ ਦੀਆਂ ਗੱਲਾਂ ਕਰ ਰਹੇ ਹਾਂ, ਬਟ ਨਹੀਂ, ਕਿਸਾਨ ਨਾਲ ਕੋਈ ਵੀ ਨਹੀਂ ਖੜਿਆ ਹੋਇਆ। ਇੱਥੇ ਸਾਡੇ ਯੂਥ ਨੂੰ ਚਾਹੀਦਾ ਕਿ ਹੁਣ ਕਿਸਾਨ ਵੱਲ ਵੀ ਆਵੇ, ਧਿਆਨ ਦੇਵੇ। ਹੁਣ ਗੱਲ ਇਹ ਚੱਲਦੀ ਹੈ ਕਿ ਉਸ ਵੇਲੇ ਵੀ ਇਹੀ ਸਿਸਟਮ ਕ੍ਰੀਏਟ ਹੋਇਆ ਹੋਇਆ ਸੀ, ਕਿਸਾਨੀ ਵਿਵਸਥਾ ਵੱਲ ਕੋਈ ਧਿਆਨ ਨਹੀਂ ਸੀ। ਅੱਛਾ, ਕੈਥੋਲਿਕ ਧਰਮ ਦਾ ਨਿਆਈ ਸੀ ਇਹ ਜਿਹੜਾ ਲੂਈਸ ਓਲਮਾ ਆ, ਠੀਕ ਹੈ, ਕਾਫੀ ਯੁੱਧ ਲੜਨ ਕਰਕੇ ਇਹਨੇ ਪੈਸਾ ਵੀ ਵੇਸਟ ਕਰਤਾ ਸੀ। ਮੈਂ ਤੁਹਾਨੂੰ ਦੱਸਿਆ ਛੋਟੀ ਉਮਰ ਦਾ ਸੀ, ਦੇਖੋ ਗੱਲ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਛੋਟੀ ਉਮਰ ਦਾ ਉਹਦੇ ਕੋਲ ਵਿਜ਼ਨ ਨਾ ਹੋਵੇ। ਵਿਜ਼ਨ ਆਉਂਦਾ, ਵਿਜ਼ਨ ਕਿੱਥੋਂ ਆਉਂਦਾ, ਐਕਸਪੀਰੀਅੰਸ ਨਾਲ। ਐਕਸਪੀਰੀਅੰਸ ਹੋਣਾ ਲਾਈਫ 'ਚ ਬਹੁਤ ਜ਼ਰੂਰੀ ਆ, ਤਾਂ ਹੀ ਤੁਹਾਡਾ ਵਿਜ਼ਨ ਹੈ ਜਿਹੜਾ ਫੋਕਸੇਬਲ ਹੁੰਦਾ। ਜੇ ਤੁਹਾਡਾ ਵਿਜ਼ਨ ਫੋਕਸ 'ਚ ਨਾ ਹੋਵੇ, ਤੁਹਾਡਾ ਐਕਸਪੀਰੀਅੰਸ ਹੀ ਨਾ ਹੋਵੇ ਤੁਹਾਡੇ ਕੋਲ, ਤੁਸੀਂ ਜ਼ੀਰੋ ਹੋ। ਹੁਣ ਗੱਲ ਸੀ ਇਹਨਾਂ ਕੋਲ ਵਿਜ਼ਨ ਹੀ ਨਹੀਂ ਸੀਗਾ। ਐਂ ਲੂਈ 15ਵਾਂ ਆਇਆ, ਉਹਦੀ ਵੀ ਅਣਗਹਿਲੀਆਂ ਸਾਡੇ ਸਾਹਮਣੇ ਆਈਆਂ। 1715 'ਚ ਜਦੋਂ ਬੈਠਾ, 5 ਸਾਲਾਂ ਦਾ ਬੱਚਾ ਸੀ। ਦੇਖੋ 5 ਸਾਲ ਦਾ ਬੱਚਾ ਕੀ ਕਰ ਸਕਦਾ, ਕੁਛ ਵੀ ਨਹੀਂ। ਬਟ ਦੇਖੋ ਉਹ ਆਪਣੇ ਮੰਤਰੀਆਂ ਵੱਲ ਦੇਖੇ, ਉਹਨਾਂ ਦੇ ਮੰਤਰੀਆਂ ਨੇ ਦੇਖਿਆ ਵੀ 5 ਸਾਲ ਦਾ ਬੱਚਾ ਹੈ, ਇੱਥੋਂ ਜਿੱਥੇ ਮਰਜ਼ੀ ਸਾਈਨ ਕਰਾਈ ਜਾਓ। ਉਹਨੂੰ ਜੂਆ ਖੇਡਣ 'ਚ ਲਾ ਤਾ, ਸਾਰੀਆਂ ਸ਼ੀਟਸ ਜਿਹੜੀਆਂ ਹੁੰਦੀਆਂ ਨੇ, ਮੰਨ ਲਓ ਸ਼ਾਹੀ ਹਰਮ ਦੇ ਵਿੱਚ ਬੈਠਣਾ, ਇਸਤਰੀਆਂ 'ਚ ਬੈਠਣਾ, ਉਹਨੂੰ ਇਹ ਚੀਜ਼ਾਂ ਸਭ ਸਿਖਾ ਦਿੱਤੀਆਂ ਗਈਆਂ। ਮੱਧ ਸ਼੍ਰੇਣੀ ਦੇ ਲੋਕ ਇਹਨਾਂ ਦੇ ਖਿਲਾਫ ਹੋ ਗਏ, ਇਹਨਾਂ ਰਾਜਿਆਂ ਮਹਾਰਾਜਿਆਂ ਦੇ, ਕਹਿੰਦੇ ਹੱਦ ਹੋ ਗਈ, ਅਸੀਂ ਟੈਕਸ ਪੇ ਕਰਦੇ ਹਾਂ, ਸਾਨੂੰ ਕੋਈ ਚੀਜ਼ ਨਹੀਂ ਮਿਲ ਰਹੀ, ਕਿਸਾਨ ਵਿਚਾਰਾ ਉਂਝ ਮਰ ਰਿਹਾ ਆ, ਠੀਕ ਹੈ, ਸਾਨੂੰ ਇੰਨੇ ਟੈਕਸ ਪੇ ਕਰਨੇ ਪੈ ਰਹੇ ਨੇ, ਅਤੇ ਐਸ਼ ਇਸ ਤਰ੍ਹਾਂ ਇਹ ਲੋਕ ਕਰ ਰਹੇ ਨੇ, ਐਸ਼ ਪ੍ਰਸਤੀ ਇਹਨਾਂ ਲੋਕਾਂ ਦੀ ਹੈ, ਸਾਡਾ ਤਾਂ ਕੋਈ ਇਹਦੇ 'ਚ ਕੋਈ ਬੈਨੀਫਿਟ ਹੀ ਨਹੀਂ ਹੋ ਰਿਹਾ। ਲੋਕ ਨੇ ਜਿਹੜੇ ਮੱਧ ਸ਼੍ਰੇਣੀ ਦੇ ਲੋਕ, ਪੜ੍ਹੇ ਲਿਖੇ ਲੋਕ ਸੀ, ਤਰਕ ਦੇ ਆਧਾਰ 'ਤੇ ਗੱਲ ਕਰਨੀ ਜਾਣਦੇ ਸੀ, ਉਹਨਾਂ ਦੇ ਖਿਲਾਫ ਖੜ ਗਏ। ਹੁਣ ਜੇ ਮੈਂ ਪਹਿਲਾ ਪੁਆਇੰਟ ਤੁਹਾਨੂੰ ਦੱਸਿਆ ਆ, ਮੈਂ ਪਹਿਲੇ ਪੁਆਇੰਟ 'ਚ ਤੁਹਾਨੂੰ ਦੱਸਿਆ ਕਿ ਲੂਈ 14ਵੇਂ ਦੀ ਨਾਕਾਮਯਾਬੀ, ਦੂਜਾ ਪੁਆਇੰਟ ਲੂਈ 15ਵੇਂ ਦੀ ਨਿਰੰਕੁਸ਼ਤਾ। ਹੁਣ ਮੈਂ ਤੀਜਾ ਪੁਆਇੰਟ ਦੱਸਦੀ ਹਾਂ, ਦੋਸ਼ਪੂਰਨ ਸ਼ਾਸਨ ਵਿਵਸਥਾ, ਦੋਸ਼ਪੂਰਨ ਸ਼ਾਸਨ ਵਿਵਸਥਾ। ਦੇਖੋ ਸ਼ਾਸਨ ਬੰਦਾ ਤਾਂ ਹੀ ਕਰ ਸਕਦਾ ਆ, ਮੈਂ ਬਾਰ ਬਾਰ ਕਹਿ ਰਹੀ ਹਾਂ, ਜੇ ਉਹਦਾ ਵਿਜ਼ਨ ਕਲੀਅਰ ਹੈ ਜਾਂ ਉਹਨੂੰ ਨੌਲੇਜ ਹੈ ਕਿਸੇ ਤਰੀਕੇ ਦੀ, ਮੈਂ ਕਿਹੜੇ ਡਿਪਾਰਟਮੈਂਟ ਨੂੰ ਕਿਵੇਂ ਚਲਾਉਣਾ ਹੈ ਅਤੇ ਇਹ ਕਿਵੇਂ ਅੱਗੇ ਵੱਧ ਸਕਦਾ, ਦੋਸ਼ਪੂਰਨ ਸ਼ਾਸਨ ਵਿਵਸਥਾ, ਠੀਕ ਹੈ, ਦੋਸ਼ਪੂਰਨ ਸ਼ਾਸਨ ਵਿਵਸਥਾ। ਕਹਿੰਦੇ ਸੁਤੰਤਰਤਾ ਉੱਤੇ ਬੰਦਿਸ਼ਾਂ ਲਗਾ ਦਿੱਤੀਆਂ ਗਈਆਂ ਸੀ, ਲੋਕਾਂ ਦੀ ਧਾਰਮਿਕ ਸੁਤੰਤਰਤਾ ਉੱਤੇ ਬੰਦਿਸ਼ ਲਗਾ ਦਿੱਤੀ ਗਈ ਸੀ, ਉਹਨਾਂ ਨੂੰ ਕਿਹਾ ਗਿਆ ਸੀ ਤੁਸੀਂ ਕੈਥੋਲਿਕ ਅਨੁਆਈ ਬਣਨਾ। ਪ੍ਰੋਟੈਸਟੈਂਟ ਮੱਤ ਦੇ ਅਨੁਆਈਆਂ ਉੱਤੇ ਬੰਦਿਸ਼ਾਂ ਲਗਾਈਆਂ ਗਈਆਂ ਸੀ ਪੂਰਨ ਤੌਰ 'ਤੇ, ਉਹਨਾਂ ਨੂੰ ਕਹਿ ਦਿੱਤਾ ਗਿਆ ਸੀਗਾ ਅਸੀਂ ਤਾਂ ਤੁਹਾਡੇ ਧਰਮ ਨੂੰ ਮੰਨਦੇ ਹੀ ਨਹੀਂ, ਤੁਸੀਂ ਸਾਡਾ ਧਰਮ ਮੰਨਣਾ ਆ। ਜਿਹੜੇ ਲੋਕ ਨਹੀਂ ਮੰਨਦੇ ਸੀ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਸੀ। ਪਬਲਿਕ ਮੀਟਿੰਗਸ ਨੂੰ ਜਿਹੜਾ ਰੋਕ ਦਿੱਤਾ ਗਿਆ, ਪਬਲਿਕ ਮੀਟਿੰਗਸ ਨੂੰ ਰੋਕ ਦਿੱਤਾ ਗਿਆ ਆ, ਠੀਕ ਹੈ, ਜਿਵੇਂ ਕਿ ਮਤਲਬ ਕਿ ਉਹਨਾਂ ਨੂੰ ਜੇ ਉਹ ਇਕੱਠ ਹੁੰਦਾ ਸੀ ਉਸ ਵੇਲੇ, ਠੀਕ ਹੈ ਨਾ, ਜੇ ਇਕੱਠ ਹੁੰਦਾ ਸੀ ਉਸ ਵੇਲੇ, ਉਹ ਇਕੱਠ ਨੂੰ ਹੈ ਜਿਹੜਾ ਮਤਲਬ ਕਿ ਸਪਲਿਟ ਕਰ ਦਿੱਤਾ ਜਾਂਦਾ ਸੀ ਉਸ ਵੇਲੇ, ਉਹਨਾਂ ਨੂੰ ਦੁਫਾੜ ਕਰ ਦਿੱਤਾ ਜਾਂਦਾ ਸੀ, ਉਹਨਾਂ ਦੇ ਵਿੱਚੋਂ ਹੀ ਲੋਕਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਬਿਨਾਂ ਉਹਨਾਂ ਦੀ ਸੁਣਵਾਈ ਅਗਵਾਈ ਕੀਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ। ਬਾਦਸ਼ਾਹ ਦਾ ਆਖਰੀ ਲਿਖਤੀ ਆਦੇਸ਼ ਹੀ ਫਾਈਨਲਾਈਜ਼ ਹੁੰਦਾ ਸੀ, ਉਹਦੇ ਲਿਖਤੀ ਆਦੇਸ਼ ਦੇ ਅਨੁਸਾਰ ਹੀ ਇਹਨਾਂ ਨੂੰ ਆ ਜਿਹੜਾ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਆ ਬੰਦ ਕਰ ਦਿੱਤਾ ਜਾਂਦਾ ਸੀ। ਇਹਨਾਂ ਨੂੰ ਬੋਲਣ ਦੀ ਸੁਤੰਤਰਤਾ ਜ਼ੀਰੋ ਸੀ। ਜੇ ਮੈਂ ਗੱਲ ਕਰਾਂ, ਸ਼ਾਹੀ ਦਰਬਾਰ ਦੀ ਫਜ਼ੂਲ ਖਰਚੀ ਕਰ ਰਹੇ ਸੀ ਇਹ ਲੋਕ, ਸ਼ਾਹੀ ਦਰਬਾਰ ਦੀ ਫਜ਼ੂਲ ਖਰਚੀ, ਸ਼ਾਹੀ ਦਰਬਾਰ ਦੀ ਫਜ਼ੂਲ ਖਰਚੀ। ਫਜ਼ੂਲ ਖਰਚੀ ਕਿਵੇਂ ਹੁੰਦੀ ਹੈ, ਜਿਵੇਂ ਅਸੀਂ ਬਾਹਰ ਹੀ ਘੁੰਮਣ ਘੁੰਮੀ ਜਾਈਏ, ਹੈ ਨਾ, ਸਾਡਾ ਆਪ ਦਾ ਕੋਈ ਫੋਕਸ ਹੀ ਨਹੀਂ ਹੈਗਾ ਆਪਣੇ ਘਰ ਵੱਲ, ਠੀਕ ਹੈ, ਸਾਡੀ ਆਮਦਨੀ ਤਾਂ ਮਤਲਬ ਕਿ ਅਠੰਨੀ ਹੈ, ਖਰਚੇ ਅਸੀਂ ਰੁਪਈਏ ਦੇ ਕਰੀ ਜਾਈਏ।
ਆਮਦਨੀ ਦੇ ਹਿਸਾਬ ਨਾਲ ਹੀ ਖਰਚੇ ਹੁੰਦੇ ਆ ਨਾ। ਹੁਣ ਕੀ ਹੋਇਆ, ਰਾਜਮਹਿਲ ਵਿੱਚ ਮਹਾਰਾਣੀਆਂ ਕੋਲ 500 ਨੌਕਰ ਹੁੰਦੇ ਸੀ, 16,000 ਬਾਦਸ਼ਾਹ ਦੀ ਮਤਲਬ ਕਿ ਸਰਪ੍ਰਸਤੀ ਲਈ, ਆਮ ਪਾਰਟੀਆਂ ਰੋਜ਼ ਕੀਤੀਆਂ ਜਾਂਦੀਆਂ ਸੀ, ਟਾਈਮ ਜਿਹੜਾ ਆ ਭੋਗ ਵਿਲਾਸ 'ਚ ਲਈ ਉਹ ਕੀਤਾ ਜਾਂਦਾ ਸੀ, ਵੇਸਟ ਕੀਤਾ ਜਾਂਦਾ ਸੀਗਾ। ਠੀਕ ਹੈ, ਮਤਲਬ ਕਿ ਕੋਈ ਵੀ ਧਿਆਨ ਕਿਸੇ ਵੱਲ ਵੀ ਨਹੀਂ ਸੀ ਕਿ ਸ਼ਾਸਨ ਪ੍ਰਬੰਧ ਕਿਵੇਂ ਚੱਲੂ, ਫਜ਼ੂਲ ਖਰਚੀ ਪੂਰੀ ਸੀ। ਤੁਹਾਨੂੰ ਮੈਂ ਉਹੀ ਦੱਸਤਾ ਵੀ ਆਮਦਨੀ ਸਾਡੀ 58 ਹੈ, ਖਰਚਾ ਸਾਡਾ ਰੁਪਈਆ ਆ, ਉੱਥੇ ਬੰਦੇ ਦਾ ਦੇਖੋ ਕੀ ਬਚੂਗਾ, ਉੱਥੇ ਕਰਜ਼ੇ ਹੇਠ ਹੀ ਆਊਗਾ ਨਾ। ਫਰਾਂਸ ਦੇ ਲੋਕਾਂ ਨੂੰ ਕਰਜ਼ੇ ਹੇਠ ਦੇ ਦਿੱਤਾ ਗਿਆ ਆ, ਕਰਜ਼ੇ ਹੇਠ ਜਦੋਂ ਦੇ ਦਿੱਤਾ ਗਿਆ ਫਰਾਂਸ ਦੇ ਲੋਕਾਂ ਨੂੰ, ਉਹਨਾਂ ਨੇ ਤਾਂ ਆਪਣੇ ਆਪ ਹੀ ਤੜਫਣਾ ਸੀ, ਯੂਨਿਟੀ ਕਰਨ ਲੱਗ ਗਏ। ਦੇਖੋ ਆਹ ਬਿੱਲ ਆਇਆ, ਕਿਸਾਨੀ ਬਿੱਲ ਆਇਆ, ਇਹ ਕਿਸਾਨ ਵੀ ਇਕਜੁੱਟ ਹੋ ਗਏ, ਉਹਨਾਂ ਨੂੰ ਪਤਾ ਹੈ ਅਸੀਂ ਮਰ ਜਾਂਗੇ ਸਾਰੇ ਜਾਣੇ ਜੇ ਅੱਜ ਯੂਨਿਟੀ 'ਚ ਆ ਕੇ ਬਿੱਲ ਨਾ ਕੈਂਸਲ ਕਰਾਇਆ ਜਾਂ ਸਾਡੀ MSP ਨਿਰਧਾਰਿਤ ਕਰ ਦਿੱਤੀ ਜਾਵੇ। ਠੀਕ ਹੈ, ਉਸ ਤੋਂ ਬਾਅਦ ਆ ਕੀ ਸੀ, ਅਨਿਆਏਪੂਰਨ ਕਰ ਪ੍ਰਣਾਲੀ, ਅਨਿਆਏਪੂਰਨ ਕਰ ਪ੍ਰਣਾਲੀ। ਹੁਣ ਇਹ ਕੀ ਹੈ, ਬਾਦਸ਼ਾਹ ਆਪਣੀ ਮਰਜ਼ੀ ਨਾਲ ਕਰ ਲੈਂਦਾ ਸੀ ਅਤੇ ਦਿੰਦਾ ਸੀ, ਬਾਦਸ਼ਾਹ ਨੇ ਆਪਣੀ ਮਰਜ਼ੀ ਨਾਲ ਕਰ ਲੈਣਾ ਹੁੰਦਾ ਸੀ। ਠੀਕ ਹੈ, ਉਹਦੀ ਮਰਜ਼ੀ ਚੱਲਦੀ ਸੀਗੀ, ਭਾਵੇਂ ਤੇਰੀ ਫਸਲ ਤਬਾਹ ਹੋ ਜਾਵੇ, ਭਾਵੇਂ ਤੇਰੀ ਫਸਲ ਚੌਖੀ ਹੋ ਜਾਵੇ, ਬਾਦਸ਼ਾਹ ਦੀ ਮਰਜ਼ੀ ਹੁੰਦੀ ਸੀ। ਡਾਇਰੈਕਟ ਇਨਡਾਇਰੈਕਟ ਟੈਕਸਿਸ ਵੀ ਲਏ ਜਾਂਦੇ ਸੀ, ਭੂਮੀ ਕਰ ਹੋ ਗਿਆ, ਉਹ 'ਚ ਆਮਦਨ ਕਰ ਹੋ ਗਿਆ। ਠੀਕ ਹੈ, ਪਾਦਰੀ ਅਤੇ ਕੁਲੀਨ ਵਰਗ ਜਿਹੜੇ ਅਮੀਰ ਵਰਗ ਨੇ ਉਹ ਇਹਦੇ 'ਚ ਟੈਕਸਿਸ ਤੋਂ ਉਹਨਾਂ ਨੂੰ ਛੂਟ ਮਿਲੀ ਹੋਈ ਸੀ। ਦੇਖੋ ਜਦਕਿ ਕਰੋੜਾਂਪਤੀ ਸੀ, ਸਾਡੇ ਵੀ ਇਹੀ ਚੱਲ ਰਿਹਾ ਹੁਣ, ਕਈ ਅਸੀਂ ਉਦਯੋਗਪਤੀ ਹੈ ਜਿਹੜੇ ਅਸੀਂ ਉਹਨਾਂ ਨੂੰ ਜਿਹੜਾ ਆ ਮਾਲੀਆ ਵਰਗੇ, ਅਸੀਂ ਉਹਨਾਂ ਨੂੰ ਉਹਨਾਂ ਦੇ ਟੈਕਸਿਸ ਮਾਫ਼ ਕਰ ਦਿੱਤੇ ਗਏ, ਉਹਨਾਂ ਦਾ ਕਰਜ਼ਾ ਮਾਫ਼ ਕਰ ਦਿੱਤਾ ਗਿਆ। ਕਿਸਾਨ ਦਾ ਇੱਕ 80,000 ਦਾ ਕਰਜ਼ਾ ਨਹੀਂ ਮਾਫ਼ ਕਰ ਸਕਦੀ ਹੁੰਦੀ ਸਰਕਾਰ। ਠੀਕ ਹੈ, ਹੁਣ ਤਾਂ ਫੱਟੇ ਚੱਕਤੇ ਨੇ, ਚਲੋ ਦੇਖਦੇ ਹਾਂ ਕੀ ਬਣਦਾ। ਬਟ ਮਤਲਬ ਕਿ ਦੇਖੋ, ਉਸ ਵੇਲੇ ਵੀ ਆਹੀ ਸਾਰਾ ਸਿਸਟਮ ਚੱਲ ਰਿਹਾ ਸੀ ਜੋ ਅੱਜ ਦੀ ਡੇਟ 'ਚ ਇੰਡੀਆ 'ਚ ਚੱਲ ਰਿਹਾ, ਉਹੀ ਸਿਸਟਮ ਉਸ ਵੇਲੇ ਚੱਲ ਰਿਹਾ ਸੀਗਾ। ਠੀਕ ਹੈ ਨਾ, ਹੁਣ ਪਤਾ ਨਹੀਂ ਇਹਦੇ ਅੱਗੋਂ ਨਤੀਜੇ ਕੱਢੇ ਜਾਣਗੇ ਕਿ ਹਿਸਟਰੀ ਗਵਾਹ ਹੋਏਗੀ ਕਿ ਇਹ ਸਾਡੇ ਬੈਨੀਫਿਟ 'ਚ ਕੰਮ ਹੋਏ ਹੈ ਕਿ ਸਾਡੇ ਬੈਨੀਫਿਟ ਤੋਂ ਬਾਹਰ ਹੋਏ ਹੈ। ਇਹ ਤਾਂ ਹਿਸਟੋਰੀਅਨਸ ਨੇ ਬਾਅਦ 'ਚੋਂ ਰਿਸਰਚ ਕਰਕੇ ਪਤਾ ਲਗਾ ਕੇ ਸਾਡੇ ਅੱਗੇ ਫੈਕਟਸ ਰੱਖਣੇ ਆ, ਉਹ ਅਸੀਂ ਉਹ ਰੱਖਣੇ ਆ ਫੈਕਟਸ ਵੀ ਇਹ ਸਾਡੇ ਬੈਨੀਫਿਟ 'ਚ ਕੰਮ ਹੋ ਰਹੇ ਹੈ ਕਿ ਸਾਡੇ ਬੈਨੀਫਿਟ ਤੋਂ ਬਾਹਰ ਦੇ ਕੰਮ ਹੋ ਰਹੇ ਨੇ। ਠੀਕ ਹੈ, ਇਹ ਆਉਣ ਵਾਲਾ ਟਾਈਮ ਹੀ ਦੱਸੂਗਾ ਕਿ ਇਹਦੇ ਵਿੱਚ ਕਿਹਦੀ ਭਲਾਈ ਸੀ ਅਤੇ ਕਿਹਦੀ ਨਹੀਂ ਭਲਾਈ ਸੀ। ਇਹਦੇ 'ਚ ਸਰਕਾਰਾਂ ਦੀਆਂ ਭਲਾਈਆਂ ਨੇ ਕਿ ਇਹਦੇ 'ਚ ਆਮ ਜਨਤਾ ਦੀ ਭਲਾਈ ਹੈ। ਠੀਕ ਹੈ, ਹੁਣ ਜੇ ਗੱਲ ਕਰੀਏ, ਐਕਸਾਈਜ਼ ਟੈਕਸ ਵੀ ਲੱਗਦਾ ਸੀ, ਤੰਬਾਕੂ ਟੈਕਸ ਵੀ ਲੱਗਦਾ ਸੀ। ਕਹਿੰਦੇ ਮੇਨ ਗੱਲ ਹੈ, ਠੇਕੇਦਾਰਾਂ ਨੂੰ ਉਗਰਾਹੀ ਦੇ ਦਿੱਤੀ ਗਈ ਸੀ, ਠੇਕੇਦਾਰ ਹੀ ਉਗਰਾਉਂਦੇ ਸੀ, ਬੋਲੀ ਲਾਉਂਦੇ ਸੀ, ਜਿਹੜਾ ਠੇਕੇਦਾਰ ਵੱਧ ਬੋਲੀ ਲਾ ਦਿੰਦਾ ਸੀ ਉਹਨੂੰ ਹੀ ਟੈਕਸ ਉਗਰਾਉਣ ਦੀ ਹੈ ਜਿਹੜੀ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਸੀ। ਅਨਿਆਏਪੂਰਨ ਕਰ ਪ੍ਰਣਾਲੀ ਸੀ, ਆਪਣੇ ਕੋਲੋਂ ਹੀ ਕਰ ਲਾਈ ਜਾਂਦਾ ਸੀ ਠੇਕੇਦਾਰ ਵੀ, ਮਤਲਬ ਕਿ ਉਹਨੂੰ ਐਂ ਨਹੀਂ ਹੁੰਦਾ ਸੀ ਕਿੰਨੀ ਫਸਲ ਹੈ, ਕਿੰਨਾ ਨਿਸ਼ਚਿਤ ਹੋਇਆ ਕਰ, ਆਪਣੇ ਕੋਲੋਂ ਹੀ ਜਿਹੜਾ ਆ ਟੈਕਸਿਸ ਲਗਾ ਦਿੱਤੇ ਜਾਂਦੇ ਸੀ ਅਤੇ ਠੇਕੇਦਾਰ ਕਿਸਾਨ ਤੋਂ ਵੱਧ ਧਨ ਲੈਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ। ਹੁਣ ਦੇਖੋ ਤਰਾਸਦੀ ਇਹੀ ਹੈ, ਸ਼ੁਰੂ ਤੋਂ ਹੀ ਕਿਸਾਨਾਂ ਦੀ ਜਿਹੜੀ ਹਾਲਾਤ ਨੇ ਉਹ ਠੀਕ ਨਹੀਂ, ਸਿਰਫ ਅਕਬਰ ਦੇ ਵੇਲੇ ਹਾਲਾਤ ਠੀਕ ਆਏ ਸੀ। ਠੀਕ ਹੈ ਨਾ, ਕਹਿੰਦੇ ਇੱਕ ਵਾਰ ਗੁਰੂ ਅਰਜਨ ਦੇਵ ਜੀ ਕੋਲ ਅਕਬਰ ਗਿਆ ਸੀਗਾ ਅਤੇ ਗੁਰੂ ਅਰਜਨ ਦੇਵ ਜੀ ਨੇ ਇਹ ਗੱਲ ਕਹੀ ਸੀ ਵੀ ਭਾਈ ਤੂੰ ਕਿਸਾਨਾਂ ਦਾ ਲਗਾਨ ਮਾਫ਼ ਕਰ ਦੇ। ਦੇਖੋ ਸਾਡੇ ਗੁਰੂ ਸਾਹਿਬਾਨ ਤਾਂ ਇਹੋ ਜਿਹੇ ਸੀ, ਉਹਨਾਂ ਨੇ ਗੁਰੂ ਸਾਹਿਬਾਨਾਂ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ, ਪਤਾ ਨਹੀਂ ਸਰਕਾਰਾਂ ਨੂੰ ਕਿਉਂ ਨਹੀਂ ਸਮਝ ਆ ਰਹੀ। ਠੀਕ ਹੈ ਨਾ, ਕਿਸਾਨ ਦੀ ਜਿਹੜੀ ਕਹਿ ਲਓ ਵੀ ਕਿਸਾਨੀ 'ਤੇ ਹੀ ਸਾਡੀ ਜਿਹੜੀ ਹੈ ਡਿਵੈਲਪਮੈਂਟ ਖੜ੍ਹੀ ਹੋਈ ਹੈ। ਜੇ ਅਨਾਜ ਹੀ ਨਹੀਂ ਆਏਗਾ ਅਸੀਂ ਖਾਵਾਂਗੇ ਕੀ? ਠੀਕ ਹੈ ਨਾ, ਖਾਵਾਂਗੇ ਕੀ? MSP ਨਿਰਧਾਰਿਤ ਕਰਦੇ ਸਰਕਾਰ, ਕੋਈ ਫੰਡਾ ਹੀ ਨਹੀਂ ਹੈਗਾ, ਇਹ ਵਿਚਾਰੇ ਕਿਉਂ ਇੰਨਾ ਅੰਦੋਲਨ? ਕਿਸੇ ਦਾ ਜੀਅ ਕਰਦਾ ਘਰ ਛੱਡ ਕੇ ਸੜਕਾਂ 'ਤੇ ਬੈਠਣ ਨੂੰ? ਕਿਸੇ ਦਾ ਨਹੀਂ ਕਰਦਾ ਰਾਜੇ। ਇਹ ਸਾਡੀਆਂ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜਿਹੜਾ ਸ਼ਾਸਨ ਵਿਵਸਥਾ ਆ ਉਹਨੂੰ ਬੜੇ ਮੱਦੇਨਜ਼ਰ ਰੱਖਦੇ ਹੋਏ ਚਲਾਈਏ, ਤਾਂ ਕਿ ਅਸੀਂ ਜਿਹੜੀਆਂ ਸੀਟਾਂ 'ਤੇ ਬੈਠੇ ਹਾਂ ਲੋਕਾਂ ਦੇ ਵੈਲਫੇਅਰ ਲਈ ਬੈਠੇ ਹਾਂ, ਨਾ ਕਿ ਆਪ ਦੇ ਵੈਲਫੇਅਰ ਲਈ ਬੈਠੇ ਹਾਂ। ਇਹ ਵੈਲਫੇਅਰ ਅਸੀਂ ਲੋਕਾਂ ਦਾ ਕਰਨਾ ਤਾਂ ਕਿ ਪੁਸ਼ਤਾਂ ਤੱਕ ਲੋਕ ਸਾਨੂੰ ਯਾਦ ਰੱਖਣ ਕਿ ਵਾਕਈ ਉਹਦਾ ਰਾਜ ਜਦੋਂ ਸੀ ਨਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ, ਵਾਕਈ ਇੱਕ ਅੱਖ ਨਾਲ ਦੇਖਦਾ ਸੀ, ਵਾਕਈ ਹੀ ਉਹਦੇ ਲਈ ਸਾਰੇ ਸਮਾਨ ਸੀ। ਅਕਬਰ ਨੂੰ ਅਕਬਰ ਦੀ ਗ੍ਰੇਟ ਦਾ ਦਰਜਾ ਤਾਂ ਹੀ ਦਿੱਤਾ ਗਿਆ ਕਿਉਂਕਿ ਵਾਕਈ ਹੀ ਲੋਕਾਂ ਦੀ ਭਲਾਈ ਦੇ ਕੰਮ ਕਰਕੇ ਗਿਆ, ਕਿੰਨੀਆਂ ਨਹਿਰਾਂ ਖੁਦਵਾ ਕੇ ਗਿਆ, ਖੂਹ ਖੁਦਵਾ ਕੇ ਗਿਆ। ਸ਼ੇਰ ਸ਼ਾਹ ਸੂਰੀ ਨੂੰ ਅਸੀਂ ਅੱਜ ਤੱਕ ਯਾਦ ਕਰਦੇ ਹਾਂ, 1 ਰੁਪਏ ਦੀ ਕਾਢ ਸ਼ੇਰ ਸ਼ਾਹ ਸੂਰੀ ਨੇ ਕੀਤੀ ਸੀ।
जिहड़े गैस्ट हाउसिस दा चलन अज चल रहा, होटेल्स दा अज चल रहा, उह शेरशाह सूरी ने ही बनवाए सी। देखो सराहां बनाईआं है ना सड़कां दे, तां कि जिहड़े राहगीर ने उह आराम कर सकन। बट पता नहीं 21वीं सदी च आ के डिवेलपमेंट ज़्यादा होनी चाहिए है, पता नहीं पिछे नूं देश क्यों जाई जा रहा है। विजन की घाट है, किस चीज़ की घाट है, आई डोंट नो। ठीक है, जां असीं इन्ने कु ज़्यादा सैल्फिश हो गए हैं कि सिर्फ अपनियां जेबां ही भरनियां ने, बाकियां दा ख्याल ही नहीं साडे आले दुआले। चलो छड्डो ये बाद दीआं गल्लां ने, आ जाओ। कहिंदे असंतोखजनक सैनिक प्रबंध भी सीगा, असंतोखजनक सैनिक प्रबंध। हुण देखो आर्मी सी, आर्मी सीगी, ठीक है, जिवें टैक्स पेयर हो गए, ठीक है। हुण आर्मी सीगी, जिहड़ी आर्मी सीगी उहदे वल भी ध्यान नहीं दिता जा रहा सीगा, उहदे वल भी ध्यान नहीं दिता जा रहा सी। बहादुरी ते योग्यता दे हुंदे होए भी उहनां नूं उच्चियां पदवियां तों वांझे रखिया जा रहा सी। दूजे नंबर ते उहनां दी पे घट सी, उहनां दी तरक्की ते कोई भी उह नहीं सीगा, उहने तरक्की नहीं करवाई जा रही सी। उन्होंने ए दसया जा रहा सी नो तुहाडी तरक्की जीरो, ठीक है ना, भी तुहाडा की काम है, जो लड़ाई लगेगी देखी जाऊगी, हले बैठो चुप करके। देखो उन्होंने भी हालात इन्ने तरसयोग हो गए सी, उन्हां कोले भी क्रांति करन तो इलावा कोई भी चारा नहीं रह गया सी। उन्हां कोले भी इक्को एक मोटिव रह गया सी कि क्रांति की जाए, तां जो इन्ना निरंकुश राजियां तो सानू छुटकारा मिले। फिर जे मैं गल कर दी, अगला पॉइंट है लुईस सोलमे की अयोग्यता, लुईस सोलमे की अयोग्यता। हुण लुईस सोलमे की अयोग्यता की कहिंदे, ये करैक्टर वाइज ठीक सी। हरेक बंदे जदों आपां देखदे ना, भी मैं किन्नी बार कहनी हुंनी आ, तुहाडे दोस्तां तों तुहाडी पछाण आउंदी हुंदी है। जिहो जे दोस्तां च बैठोगे ना, उहो जी रंगत पा लोगे। किसी सिंसीयर बंदे नाल बैठोंगे उठोंगे, सिंसीयरिटी आऊगी तुहाडे च। किसी चालबाज बंदे नाल बैठोंगे, तुहाडी नेचर चालबाज हो जूगी। जे किसी दल बदलू बंदे नाल बैठोंगे, अज ओह तुहाडा आ, अज ओह तुहानू कह रहा भी तुसी मेरे हो जी, मेरे तो गलती होगी, तुहानू पछाणन च गलती होगी। जां कल नू ओह दल बदल लैंदा आ, है ना, तुसी उवें दी हो जाओगे। मेन मकसद की है, आपदी कंपनी, माइंड योर कंपनी। हमेशा अपनी कंपनी है सुचारू लोगों की, ईमानदार लोगों की, तो सहज सुभाए लोगों की चुनो, जेडे कि ब्लंट होण, मूँह ते बोल सकते होण। जो तुसी एहो जे बंदियां दी कंपनी चुन लैंदे हो, उत्थे किते ना किते नुकसान तुहाडा ही हुंदा है। उहनां बंदियां दा नहीं होना जिन्हां नूं तुसी नुकसान पहुँचाउण की कोशिश कर रहे हो, उहनां दा की नुकसान होना है। वह तो अपना जीवन आराम नाल बतीत कर रहे हैं, क्योंकि वह पॉजिटिव ने, उन्होंने पता असी सिर्फ काम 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 करना है, ठीक है ना। ता ही मैं तुहानू कहनी हुंनी आ, जदों तुसी अपने यार बेली चुनो ना, तुहाडे यार बेली तो ही तुहाडी पहचान हुंदी है कि तुहाडी नेचर किहो जी हो सकती है। इहदी जे इन्हां नाल बैठा है, दैट मीनस इहदी नेचर भी इहो जी होएगी। जे तुसी किसे चंगे बंदियां नाल बैठोगे, तुहानू भी बंदे चंगे ही कहणगे, तुहानू भी पॉजिटिव ही लैणगे। जदों नैगेटिव बंदियां नाल बैठोगे, तुहानू भी लोग नैगेटिव ही लैणगे, ठीक है। हुण 1774 ईस्वी विच अपने दादे दी मौत तो बाद जिहड़ा लुईस सोलमा आ गद्दी उत्ते बैठा, आचरण दे तौर ते व्यक्ति ठीक सी, पर उसदी योग हाकम वाले कोई भी गुण नहीं सी। जिहड़ा कुर्सी ते बैठा होवे ना, उहनूं तां मतलब कि बंदे नूं एक तरह सूझवान होना चाहिए भी मैं उस चेयर ते बैठ के किवें मसले सुलझाने आ। मेरी प्रॉब्लम की है बेटा, मैं नैगटिविटी च ज़्यादा देर रह नहीं पाउंदी, मैं नैगटिविटी तो बहुत छेती भजदी हाँ। मैनू ऐ हुंदा नहीं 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 नहीं, इत्थे नैगटिविटी है, इत्थे नहीं खड़ना, आपां पॉजिटिव आ, पॉजिटिव ही रहना है। जिथे मैनू लगेगा भी हाँ ये लोग नहीं समझ सकते, मैं वह जगह ही छड़ दिंदी हाँ, भी नहीं लोड़ ही नहीं हैगी। एक बार समझाओ, दो बार समझाओ, तीजी बार नहीं समझ रहा बंदा, इट्स ओके, ये कर्म ये नाल ने। बट असी आपका मेन मोटिव की है, साडा मेन मोटिव पॉजिटिव एटीट्यूड। पॉजिटिव एटीट्यूड तो आऊगा जे तुसी मेहनती हो, हार्ड वर्किंग हो, जे तुहाडा फोकस चंगे कम्मां वल है, जे तुहाडा फोकस किसी की उन्नति वाल है। जे तुसीं हमेशा जैलसी फील करनी है आपदे नाल दियां, तो भी फिर मैनू कॉम्पलैक्स च कदे नहीं आना चाहिए बेटा। किसी नूं ना परफेक्ट नहीं बनाया परमात्मा ने, नोबडी इज़ परफेक्ट इन दिस वर्ल्ड, कोई भी परफेक्ट नहीं हैगा इस वर्ल्ड च। किसी कोले कोई कमी दे के भेजे, किसी कोले कोई कमी दे के भेजे, तुहाडे ते डिपेंड करदा है तुसीं आप दी उस कमी नूं खूबी च किवें तब्दील करना है। जे तुसीं उस खूबी नूं तब्दील नहीं कर सकते, कमी नूं अपनी खूबी च, फिर मैनूं लगदा है किते ना किते तुसीं ही हार्ड वर्किंग नहीं हो। हुण देखो योग हाकम नहीं सीगा,
ਤਿੱਖਣ ਬੁੱਧੀ ਨਹੀਂ ਸੀ, ਪੱਕੇ ਇਰਾਦੇ ਨਹੀਂ ਸੀਗੇ, ਹਰੇਕ ਥਾਂ 'ਤੇ ਡਰ ਜਾਣਾ ਡਰ ਜਾਣਾ ਡਰ ਜਾਣਾ। ਠੀਕ ਹੈ, ਉੱਥੇ ਵੀ ਇੱਕ ਸਭ ਤੋਂ ਵੱਡੀ ਗੱਲ ਸੀ, ਪੇਟੂ ਸੀ, ਸਭ ਤੋਂ ਵੱਧ ਖਾਣਾ ਖਾਂਦਾ ਸੀਗਾ। ਠੀਕ ਹੈ, ਸਾਰਾ ਦਿਨ ਆਪਣਾ ਟਾਈਮ ਹੈ ਜਿਹੜਾ ਪਾਰਟੀ 'ਚ ਵਿਲੀਨ ਕਰਨਾ। ਉਹੀ ਗੱਲ ਹੋ ਗਈ ਨਾ, ਵਿਜ਼ਨ ਨਹੀਂ ਹੈਗਾ, ਕੋਈ ਮੋਟਿਵ ਹੀ ਨਹੀਂ। ਜਿਹੜੇ ਬੰਦੇ ਦਾ ਲਾਈਫ ਦਾ ਏਮ ਨਾ ਹੋਵੇ, ਜਿਹੜਾ ਬੰਦਾ ਕਿਸੇ ਦੀ ਗੱਲ 'ਚ ਆ ਕੇ ਕੋਈ ਗੱਲ ਦੂਜੇ ਦੀ ਸਮਝ ਹੀ ਨਾ ਸਕਦਾ ਹੋਵੇ, ਉਹ ਬੰਦੇ ਤੋਂ ਕਦੇ ਕਿਸੇ ਚੀਜ਼ ਦੀ ਅਸੀਂ ਆਸ ਨਹੀਂ ਕਰ ਸਕਦੇ। ਇਹ ਮੈਂ ਤੁਹਾਨੂੰ ਬਾਰ ਬਾਰ ਬੱਚਿਆਂ ਨੂੰ ਸਮਝਾ ਰਹੀ ਹੁੰਦੀ ਹਾਂ ਕਿ ਤੁਹਾਡਾ ਵਿਜ਼ਨ ਕਲੀਅਰ ਹੋਣਾ ਚਾਹੀਦਾ, ਤੁਹਾਡਾ ਫੋਕਸ ਕਲੀਅਰ ਹੋਣਾ ਚਾਹੀਦਾ। ਕੱਲ੍ਹ ਨੂੰ ਆ ਕੇ ਕਿਸੇ ਨੇ ਕਹਿਤਾ ਜੀ BA ਕਰਨ ਦੀ ਲੋੜ ਹੀ ਨਹੀਂ ਜੀ, BA ਦਾ ਕੋਈ ਬੈਨੀਫਿਟ ਹੀ ਨਹੀਂ ਹੈਗਾ, ਤੁਹਾਡਾ ਵਰਗਾ ਸੋਚਣ ਲੱਗਾ ਹਾਏ ਮੈਂ ਤਾਂ BA 'ਚ 2 ਸਾਲ ਉਂਝੀ ਗੱਲ 'ਤੇ ਕਿਉਂ ਨਹੀਂ ਹੈਗਾ ਯਾਰ। IAS ਤੁਹਾਡੇ 'ਚੋਂ ਨਿਕਲਦੇ ਨੇ, PCS ਔਫਿਸਰ ਤੁਹਾਡੇ 'ਚੋਂ ਨਿਕਲਦੇ ਨੇ, ਆਓ ਤਾਂ ਸਹੀ ਅੱਗੋ ਹਿਸਟਰੀ 'ਚ ਆਓ, ਹਿਸਟਰੀ 'ਚ ਆ ਕੇ ਤੁਸੀਂ ਦੇਖਿਓ। ਦੇਖੋ ਡਿਫੈਂਸ 'ਚ ਤੁਸੀਂ ਜਾ ਸਕਦੇ ਹੋ, ਠੀਕ ਹੈ। ਅੱਛਾ, ਆਰਕੋਲੋਜੀਕਲ ਡਿਪਾਰਟਮੈਂਟ 'ਚ ਤੁਹਾਡੀ ਬੁੱਕਤ ਪੈ ਰਹੀ ਹੈ। ਅੱਛਾ, ਤੁਸੀਂ ਜਦੋਂ ਟੈਟ ਦਾ ਇਗਜ਼ਾਮ ਦੇਣ ਜਾਂਦੇ ਹੋ 70% ਹਿਸਟਰੀ ਉਹਦੇ 'ਚ, ਪਟਵਾਰੀ ਦਾ ਟੈਸਟ ਦੇਣ ਜਾਂਦੇ ਹੋ 60% ਹਿਸਟਰੀ ਉਹਦੇ 'ਚ ਪਈ ਹੋਈ ਹੈ। ਅੱਛਾ, ਮਿਊਜ਼ੀਅਮ 'ਚ ਤੁਹਾਡੀ ਬੁੱਕਤ ਹੈ ਐਜ਼ ਅ ਗਾਈਡ, ਕਿਉਂਕਿ ਹਿਸਟਰੀ ਦਾ ਤੁਹਾਨੂੰ ਹੀ ਪਤਾ ਆ। ਅੱਛਾ, ਉਸ ਤੋਂ ਬਾਅਦ ਆ ਟੂਰਿਸਟ ਡਿਪਾਰਟਮੈਂਟ 'ਚ ਤੁਹਾਡੀ ਬੁੱਕਤ ਪੈਂਦੀ ਹੈ। ਕੇਦਾਰਨਾਥ ਮੂਵੀ ਦੇਖੀ ਸੀਗੀ, ਉਹਦੇ 'ਚ ਜਿਹੜਾ ਸੁਸ਼ਾਂਤ, ਅੱਜ ਕੱਲ੍ਹ ਦੇਖੋ ਮੀਡੀਆ ਨੇ ਉਹਨੂੰ ਹੀ ਫੜ ਰੱਖਿਆ ਹੋਇਆ। ਮੀਡੀਆ ਕੋਲ ਹੋਰ ਕੋਈ ਟੋਪਿਕ ਹੀ ਨਹੀਂ, ਕਿਸਾਨਾਂ ਦਾ ਕੋਈ ਟੋਪਿਕ ਹੀ ਨਹੀਂ ਹੈਗਾ, ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ GDP ਸਾਡੀ ਮਾਈਨਸ 'ਚ ਗਈ ਹੋਈ ਹੈ, ਟੋਪਿਕ ਹੀ ਨਹੀਂ ਹੈਗਾ ਉਹਨਾਂ ਕੋਲ ਕੋਈ। ਉਹਨਾਂ ਕੋਲ ਟੋਪਿਕ ਹੀ ਸਿਰਫ ਆ ਹੁਣ ਆ ਰਹਿ ਗਿਆ, ਕੰਗਨਾ ਦਾ ਰਹਿ ਗਿਆ ਜਾਂ ਸੁਸ਼ਾਂਤ ਦਾ ਰਹਿ ਗਿਆ, ਉਹ ਬਸ ਕਰੋ, ਇਹਨੂੰ ਖਤਮ ਕਰੋ। ਸੰਸਾਰ ਦੇਖੋ, ਇਹ ਇੰਡੀਆ ਦੇ ਨਾ ਹਾਲਾਤ ਮਾੜੇ ਹੋਣ ਵਾਲੇ ਆ, ਥਾਂ ਥਾਂ ਕ੍ਰਾਂਤੀਆਂ ਚੱਲਣ ਵਾਲੀਆਂ ਨੇ। ਇੱਥੇ ਧਿਆਨ ਦਿਓ, ਫੋਕਸ ਕਰੋ ਕਿ ਲੋਕਾਂ ਦੇ ਏਜੰਡੇ ਆ ਜਿਹੜੇ ਸੋਲਵ ਆਊਟ ਹੋਣ ਲੀਡਰਸ ਤੋਂ। ਇਹ ਲੀਡਰਸ ਅਸੀਂ ਚੁਣਦੇ ਹੀ ਤਾਂ ਆ ਕਿ ਸਾਡੇ ਸਮੱਸਿਆਵਾਂ ਸੋਲਵ ਆਊਟ ਕਰਨ। ਹੁਣ ਦੇਖੋ, ਤੁਹਾਡੀ ਬੁੱਕਤ ਹੈ ਜਿਹੜੀ ਟੂਰਿਸਟ ਡਿਪਾਰਟਮੈਂਟ 'ਚ ਵੀ ਪੂਰੀ ਪੈ ਰਹੀ ਹੈ। ਕਿਉਂ? ਕਿਉਂਕਿ ਤੁਹਾਨੂੰ ਹਿਸਟਰੀ ਦਾ ਗਿਆਨ ਹੁੰਦਾ, ਤੁਹਾਨੂੰ ਪਤਾ ਕਿੱਥੇ ਕਿਹੜਾ ਇਵੈਂਟ ਹੋਇਆ, ਕਿਵੇਂ ਹੋਇਆ, ਠੀਕ ਹੈ ਨਾ। ਉੱਥੇ ਤੁਹਾਡੀ ਬੁੱਕਤ ਪੈ ਰਹੀ ਹੈ। ਜਿੱਥੇ ਮਰਜ਼ੀ ਚਲ ਜਾਓ, ਹਿਸਟਰੀ ਤੋਂ ਤੁਸੀਂ ਬਚ ਨਹੀਂ ਸਕਦੇ, ਕਿਉਂਕਿ ਸਾਡੀ ਹਿਸਟਰੀ ਹੈ ਜਿਹੜੀ ਆਲ ਸਾਇੰਸਿਸ ਮਾਂ ਦੀ ਮਦਰ ਹੈ। ਹਿਸਟਰੀ ਇਜ਼ ਦੀ ਮਦਰ ਆਫ ਆਲ ਸੋਸ਼ਲ ਸਾਇੰਸਿਸ, ਠੀਕ ਹੈ ਨਾ। ਇਹ ਤੋਂ ਅਸੀਂ ਨਹੀਂ ਬਚ ਸਕਦੇ। ਹੁਣ ਜਿਹੜਾ ਲੋਈ ਸੋਲਮਾ ਸੀ, ਨਾ ਤਾਂ ਤਿੱਖਣ ਬੁੱਧੀ ਸੀ, ਨਾ ਹੀ ਵਿਜ਼ਨ ਸੀ, ਨਾ ਹੀ ਹਾਕਮ ਚੰਗਾ ਸੀ, ਨਾ ਹੀ ਐਟਮ ਵਧੀਆ ਚਲਾ ਸਕਦਾ ਸੀਗਾ। ਸਗੋਂ ਇਹ ਜਿਹੜਾ ਸੀਗਾ ਆਪਦਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਹੈ ਜਿਹੜਾ ਪਾਰਟੀ 'ਚ ਵਿਲੀਨ ਕਰਦਾ ਸੀਗਾ। ਇਹਦੇ ਇਵਜ਼ ਦੇ ਵਿੱਚ ਪਾਰਲੀਮਾਂ ਜਿਹੜੀ ਬਣਾਈ ਗਈ ਸੀ ਉਸ ਵੇਲੇ, ਉਹ ਵੀ ਖਤਮ ਕਰ ਦਿੱਤੀ ਗਈ ਸੀ। ਬਟ ਇਸਨੇ ਜਦੋਂ ਫਿਰ ਇਹ ਸ਼ੁਰੂ ਕੀਤੀ, ਕਿਸੇ ਟਾਈਮ ਲੂਈ 15ਵੇਂ ਨੇ ਪਾਰਲੀਮੈਂਟ ਹੈ ਜਿਹੜੀ, ਪਾਰਲੀਮਾਂ ਸੀਗੀ ਫਰਾਂਸ ਦੀ, ਉਹ ਖਤਮ ਕਰ ਦਿੱਤੀ ਗਈ ਸੀ। ਇੱਕ ਸਭਾ ਸੀ ਜਿਹਦੇ ਵਿੱਚ ਸਭ ਦੀ ਕਹਿ ਲਓ ਵਿਊਜ਼ ਪੁਆਇੰਟ ਨਾਲ, ਸੁਜੈਸ਼ਨ ਨਾਲ ਹੀ ਫੈਸਲੇ ਲਏ ਜਾਂਦੇ ਸੀ। ਬਟ ਲੂਈ ਸੋਲਮੇ ਦੇ ਵੇਲੇ ਨੇ ਫਿਰ ਸ਼ੁਰੂ ਕਰ ਦਿੱਤੀ ਸੀ, ਉਹਨੇ ਆਪਣੀ ਸ਼ਕਤੀ ਵਧਾ ਲਈ। ਉਹ ਰਾਜੇ ਦੇ ਦੇਸ਼ਾਂ ਨੂੰ ਵੰਗਾਰਨ ਲੱਗ ਗਈ ਵੀ ਤੁਸੀਂ ਇਹ ਕੰਮ ਕਿਵੇਂ ਕੀਤਾ, ਜਿਵੇਂ ਸਾਡੇ ਓਪੋਜੀਸ਼ਨ ਪਾਰਟੀਜ਼ ਹੁੰਦੀਆਂ ਨੇ, ਠੀਕ ਹੈ। ਰਾਜੇ ਦੇ ਦੇਸ਼ਾਂ ਨੂੰ ਵੰਗਾਰਨ ਲੱਗ ਗਈ। ਹੁਣ ਕੀ ਹੈ, ਰਹਿੰਦੀ ਕਸਰ ਉੱਥੇ ਦੀ ਆਰਥਿਕਤਾ ਦੀ ਜੰਗ ਨੇ ਇੰਗਲੈਂਡ ਵਿਰੁੱਧ, ਮਤਲਬ ਕਿ ਇਹਨੇ ਕੀ ਕੀਤਾ, ਲੂਈ ਸੋਲਮੇ ਨੇ ਜਦੋਂ ਮਤਲਬ ਕਿ ਅਮੈਰੀਕਾ ਦੀ ਜਿਹੜੀ ਜੰਗ ਚੱਲ ਰਹੀ ਸੀ, ਆਜ਼ਾਦੀ ਦੀ ਜੰਗ ਚੱਲ ਰਹੀ ਸੀ, ਉਹਦੇ ਵਿਰੁੱਧ ਹੈ ਜਿਹੜਾ ਇੰਗਲੈਂਡ ਦੇ ਵਿਰੁੱਧ ਹੈ ਜਿਹੜਾ ਅਮੈਰੀਕਾ ਦਾ ਸਾਥ ਦਿੱਤਾ। ਹੁਣ ਇੰਗਲੈਂਡ ਦਾ ਦੇਖੋ, ਉਸ ਵੇਲੇ ਸਾਰੇ ਪਾਸੇ ਕਬਜ਼ਾ ਕਰੀ ਬੈਠਾ ਸੀ, ਤੁਹਾਡੇ ਇੰਡੀਆ 'ਚ ਵੀ ਕਬਜ਼ਾ ਕਰੀ ਬੈਠਾ ਸੀ। ਫਰਾਂਸ ਵਾਲਿਆਂ ਨੇ ਕੀ ਕੀਤਾ, ਜਿਹੜੇ ਆ ਲੂਈ ਸੋਲਮੇ ਸੀਗੇ, ਇਹਨਾਂ ਨੇ ਕੀ ਕੀਤਾ, ਅਮੈਰੀਕਾ ਦੇ ਨਾਲ ਜਾ ਕੇ ਖੜੇ ਹੋ ਗਏ, ਇੰਗਲੈਂਡ ਦੇ ਵਿਰੁੱਧ ਹੈ ਜਿਹੜੀ ਆਪਦੀ ਆਰਮੀ ਹੈ ਜਿਹੜੀ ਖੜੀ ਕਰਤੀ। ਹੁਣ ਆਰਮੀ ਤਾਂ ਇੰਨੀ ਸਟਰੋਂਗ ਹੈ ਹੀ ਨਹੀਂ ਸੀ, ਕਿਉਂਕਿ ਅਸੀਂ ਤਾਂ ਸੈਨਿਕਾਂ ਨੂੰ ਨਾ ਰੋਟੀ ਦੇ ਰਹੇ ਹਾਂ, ਨਾ ਤਨਖਾਹ ਦੇ ਰਹੇ ਹਾਂ, ਉਹਨਾਂ ਨੇ ਸਵਾਹ ਲੜਨਾ। ਤੁਹਾਡੇ ਲਈ ਇੱਕ ਪੈਸ਼ਨ ਹੋਣਾ ਚਾਹੀਦਾ। ਕਹਿੰਦੇ 1526 'ਚ ਜਦੋਂ ਪਾਣੀਪਤ ਦੀ ਲੜਾਈ ਹੋਈ ਹੈ ਨਾ, ਉਸ ਟਾਈਮ ਦੇਖੋ ਬਾਬਰ ਕੋਲ ਬਹੁਤ ਥੋੜ੍ਹੀ ਜਿਹੜੀ ਕਹਿ ਲਓ ਸੈਨਾ ਸੀ। ਉੱਧਰੋਂ ਇਬਰਾਹਿਮ ਲੋਧੀ ਦੀ 3 ਲੱਖ ਦੀ ਸੈਨਾ, ਕਿੱਥੇ 30,000 ਦੀ ਸੈਨਾ ਬਾਬਰ ਦੀ। ਬਾਬਰ ਪਰ ਪਹਿਲੀ ਵਾਰ ਜੇ ਕਿਸੇ ਨੇ ਤੋਪਖਾਨਾ ਇੰਟਰੋਡਿਊਸ ਕੀਤਾ ਇੰਡੀਆ 'ਚ, ਉਹ ਬਾਬਰ ਹੈ। ਕਿਸੇ ਨੇ ਬਰਫ਼ ਇੰਟਰੋਡਿਊਸ ਕੀਤੀ ਆ, ਆਈਸ ਇੰਟਰੋਡਿਊਸ ਕੀਤੀ ਆ, ਉਹ ਬਾਬਰ ਹੈ। ਬਾਬਰ ਨੇ ਆਪਦੇ ਜਦੋਂ ਸੈਨਿਕਾਂ ਨੂੰ ਪਤਾ ਚੱਲਿਆ ਜੀ ਵੀ ਮਤਲਬ ਕਿ ਇਹ ਬਾਹਮਣ ਵੀ ਕਹਿ ਰਹੇ ਨੇ, ਪੰਡਿਤ ਵੀ ਕਹਿ ਰਹੇ ਨੇ, ਅਸੀਂ ਯੁੱਧ ਹਾਰ ਜਾਂਗੇ, ਵਾਕਈ ਗੱਲ ਸਹੀ ਹੈ, 3 ਲੱਖ ਦੇ ਅੱਗੇ 30,000 ਦੀ ਸੈਨਾ ਬੜੀ ਵੱਡੀ ਗੱਲ ਹੈ। ਬਟ ਬਾਬਰ ਨੇ ਆਪਦੇ ਸੈਨਿਕਾਂ ਨੂੰ ਇੱਕੋ ਗੱਲ ਕਹੀ, ਮੈਂ ਤੁਹਾਡਾ ਲੀਡਰ ਹਾਂ, ਜਿੰਨੀ ਦੇਰ ਤੱਕ ਮੈਂ ਲੜਦਾ ਤੁਸੀਂ ਲੜਿਓ, ਜਦੋਂ ਮੈਂ ਪ੍ਰਸਤ ਹੋ ਜੂ ਮੇਰੇ ਵੱਲੋਂ ਨਾਲ ਦੀ ਨਾਲ ਨਿਕਲ ਜਿਓ। ਦੇਖੋ ਪੂਰੇ ਪੈਸ਼ਨ ਨਾਲ ਲੜਾਈ ਹੋਈ ਆ, ਅਤੇ ਲੜਾਈ ਦਾ ਸਹਿਰਾ ਬਾਬਰ ਦੇ ਝੋਲੀ ਪਿਆ। ਇਹ ਗੱਲ ਹੁੰਦੀ ਹੈ ਤੁਹਾਡੇ 'ਚ ਕਿੰਨੀ ਕੁ ਡਿਟਰਮੀਨੇਸ਼ਨ ਹੈ, ਕਿੰਨਾ ਕੁ ਪੈਸ਼ਨ ਹੈ ਹਰੇਕ ਚੀਜ਼ ਅਚੀਵ ਕਰਨ ਦਾ। ਅਸੀਂ ਤਾਂ ਪਹਿਲਾਂ ਹੀ ਹਾਰ ਮੰਨ ਜਾਂਦੇ, ਸਾਡੇ ਤੋਂ ਨਹੀਂ ਹੋਣਾ ਜੀ ਨਾ ਅਸੀਂ ਨਹੀਂ ਇਹ ਕੰਮ ਕਰ ਸਕਦੇ। ਯਾਰ ਹਿਸਟਰੀ ਵਾਲੇ ਬੱਚੇ ਤਾਂ ਪੂਰੇ ਡਿਟਰਮਾਈਨ ਹੋਣੇ ਚਾਹੀਦੇ ਨੇ, ਪੂਰੀ ਤਰ੍ਹਾਂ ਉਹਨਾਂ ਨੂੰ ਠੋਸ ਇਰਾਦੇ ਹੋਣੇ ਚਾਹੀਦੇ ਨੇ। ਆਹ ਕੰਮ ਕਿਉਂ ਨਹੀਂ ਹੋਣਾ, ਮੈਂ ਕਰਕੇ ਦਿਖਾਉਂ।
ਅਸੀਂ ਤਾਂ ਇੰਨਾ ਉਹ ਪਾਸਟ ਪੜ੍ਹਦੇ ਹਾਂ ਜਿਹ 'ਚ ਪਤਾ ਰਾਜੇ ਮਹਾਰਾਜੇ ਨੇ ਕੰਮ ਕਿਵੇਂ ਕਢਾਏ ਨੇ, ਸਾਡੇ 'ਚ ਤਾਂ ਐਨਰਜੀ ਪੂਰੀ ਹੋਣੀ ਚਾਹੀਦੀ ਹੈ। ਅਸੀਂ ਜਦੋਂ ਹਿੰਮਤ ਹਾਰ ਜਾਂਦੇ ਡੈਟ ਮੀਨਸ ਕਿ ਇੱਕ ਸਾਡੇ 'ਚ ਇੱਕ ਚੀਜ਼ ਹੋਰ ਹੋਣੀ ਚਾਹੀਦੀ ਹੈ, ਹਿਸਟਰੀ ਵਾਲੇ ਸੱਚ ਬੋਲਣ ਦੀ ਆਦਤ ਹੋਣੀ ਚਾਹੀਦੀ ਹੈ ਸਾਨੂੰ। ਜਿਹੜਾ ਹਿਸਟੋਰੀਅਨ ਸੱਚਾ ਹੋਊਗਾ ਕਦੇ ਮਾਰ ਨਹੀਂ ਖਾਂਦਾ। ਇੱਕ ਸਾਡੀ ਹਾਰਡ ਵਰਕਿੰਗ ਦੀ ਆਦਤ ਹੋਣੀ ਚਾਹੀਦੀ ਹੈ ਸਾਡੇ ਹਿਸਟੋਰੀਅਨ 'ਚ। ਦੂਜੇ ਨੰਬਰ 'ਤੇ ਸਾਡਾ ਜਿਹੜਾ ਹਿਸਟੋਰੀਅਨ ਹੈ ਉਹ ਕਿਸੇ ਦੀਆਂ ਗੱਲਾਂ 'ਚ ਨਾ ਆਵੇ, ਕਿਉਂਕਿ ਅਸੀਂ ਕ੍ਰਿਟੀਸਿਜ਼ਮ ਵੀ ਕਰਨਾ ਆਪਦੇ ਉਹਦੇ 'ਚ। ਦੇਖਿਆ ਤੁਹਾਡੇ ਕੁਐਸਚਨ ਆਉਂਦੇ ਹੁੰਦੇ ਨੇ, ਕ੍ਰਿਟੀਸਿਜ਼ਮ ਅਨੈਲਿਸਿਸ ਕਰੋ, ਇਹਦਾ ਆਲੋਚਾਤਮਕ ਵਿਵਰਣ ਕਰੋ, ਇਹਦਾ ਵਰਣਨ ਕਰੋ, ਇਹਦਾ ਕੁਐਸਚਨ ਦਾ ਕੋਈ ਵੀ ਕੁਐਸਚਨ ਦੇਖ ਲਿਓ ਤੁਸੀਂ, ਵਿਆਨਾ ਕਾਂਗਰਸ ਦਾ ਹੀ ਆਊਗਾ। ਆਲੋਚਾਤਮਕ ਅਧਿਐਨ ਕਰੋ ਇਹਦਾ। ਅਸੀਂ ਆਲੋਚਾਤਮਕ ਗੱਲਾਂ ਵੀ ਕਰਨੀਆਂ ਨੇ ਉਹ ਤਾਂ ਹੀ ਕਰ ਸਕਾਂਗੇ ਜੇ ਸਾਨੂੰ ਫੁੱਲੀ ਨੌਲੇਜ ਹੈ। ਜਦੋਂ ਸਾਨੂੰ ਕਿਸੇ ਚੀਜ਼ ਦੀ ਨੌਲੇਜ ਹੀ ਨਹੀਂ, ਅਸੀਂ ਕਿਸੇ ਨੂੰ ਕਿਵੇਂ ਕ੍ਰਿਟੀਸਾਈਜ਼ ਕਰ ਸਕਦੇ ਹਾਂ, ਹਾਓ ਕਹਿਣਾ ਹੈ। ਜਦੋਂ ਮੈਨੂੰ ਉਹਦੇ ਬਾਰੇ ਪਤਾ ਹੀ ਨਹੀਂ ਹੈਗਾ, ਜਦੋਂ ਮੈਨੂੰ ਉਹਦੇ ਸਾਰੇ ਫੈਕਟਸ ਪਤਾ ਹੋਣਗੇ ਦੈਨ ਮੈਂ ਉਹਨੂੰ ਕ੍ਰਿਟੀਸਾਈਜ਼ ਕਰ ਸਕਦਾ। ਜਦੋਂ ਮੈਨੂੰ ਕੋਈ ਗੱਲ ਹੀ ਨਹੀਂ ਪਤਾ ਮੈਂ ਕਿਸੇ ਨੂੰ ਕਿਵੇਂ ਕ੍ਰਿਟੀਸਾਈਜ਼ ਕਰ ਸਕਦਾ, ਮੈਂ ਪਾਗਲ ਹਾਂ? ਲੋਕ ਮੈਨੂੰ ਹੀ ਪਾਗਲ ਸਮਝਣਗੇ ਵੀ ਝੂਠ ਬੋਲਦਾ। ਇਸ ਲਈ ਹਿਸਟੋਰੀਅਨ ਸ਼ੁੱਡ ਬੀ ਸੱਚਾ, ਸ਼ੁੱਡ ਬੀ ਟਰੂਥੇਬਲ। ਠੀਕ ਹੈ, ਆ ਜਾਓ ਜੀ ਅੱਗੇ। ਹੁਣ ਲਾਸਟ ਪੁਆਇੰਟ ਹੈ ਮੈਰੀ ਐਂਟੋਨੀਅਤ ਦਾ ਭੈੜਾ ਪ੍ਰਭਾਵ। ਮੈਰੀ ਐਂਟੋਨੀਅਤ, ਇਹ ਅਸੀਂ ਕਰ ਰਹੇ ਸੀ ਪੋਲੀਟੀਕਲ ਕੌਜ਼ਿਸ, ਰਾਜਨੀਤਿਕ ਕਾਰਨ, ਜਿਹਦੇ ਵਿੱਚ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਰਾਜੇ ਮਹਾਰਾਜੇ ਮਹਾਰਾਣੀਆਂ ਵੀ ਇੰਨੀਆਂ ਕੈਪੇਬਲ ਨਹੀਂ ਸੀ ਕਿ ਰਾਜ ਪ੍ਰਬੰਧ ਚੰਗੀ ਤਰ੍ਹਾਂ ਚਲਾ ਲੈਂਦੀਆਂ ਤਾਂ ਕਿ ਇਹ ਕ੍ਰਾਂਤੀ ਨਾ ਆ ਪਾਉਂਦੀ। ਠੀਕ ਹੈ, ਹੁਣ ਲਾਸਟ ਪੁਆਇੰਟ ਹੈ ਮੈਰੀ ਮੈਰੀ ਐਂਟੋਨੀਅਤ ਦਾ ਬੁਰਾ ਵਿਵਹਾਰ ਜਾਂ ਭੈੜਾ, ਮਤਲਬ ਕੀ ਪ੍ਰਭਾਵ ਇਹਦਾ ਕੀ ਸੀ। ਦੇਖੋ ਪਹਿਲੇ ਨੰਬਰ 'ਤੇ ਤਾਂ ਲੋਕਾਂ ਨੇ ਇਹਦਾ ਨਾਮ ਪਾਇਆ ਸੀ ਮਿਸਿਜ਼ ਘਾਟਾ। ਬੜੀ ਖਰਚੀਲੀ ਸੀ, ਬਹੁਤ ਦਲੇਰ ਸੀ, ਸੋਹਣੀ ਸੀ, ਬਟ ਸਿਆਣਪ ਦੀ ਘਾਟ ਸੀ, ਸੰਜੀਦਗੀ ਦੀ ਘਾਟ ਸੀ। ਜਿਸ ਜਨਾਨੀ ਕੋਲ ਸੌਂਪਣ ਨਾ ਹੋਵੇ, ਅਸੀਂ ਕਹਿੰਦੇ ਹਾਂ ਨਾ ਕਈਆਂ ਜਨਾਨੀਆਂ ਸੋਹਣੀਆਂ ਵੀ ਨੇ, ਸੁਨੱਖੀਆਂ ਵੀ, ਵਿਜ਼ਨ ਵੀ ਹੈ, ਹਾਰਡ ਵਰਕਿੰਗ ਵੀ ਹੈ, ਇਹਨਾਂ ਕੋਲ ਐਵਰੀਥਿੰਗ ਆ, ਪਰ ਇਸ ਜਨਾਨੀ ਸੋਹਣੀ ਜ਼ਰੂਰ ਸੀ ਬਟ ਵਿਜ਼ਨ ਦੀ ਘਾਟ ਸੀ। ਅਕਲ ਹੀ ਨਹੀਂ ਸੀ ਗੱਲ ਕਿਵੇਂ ਕਰਨੀ ਹੈ, ਕਿੱਥੇ ਖੜਨਾ ਹੈ, ਕਿਵੇਂ ਆ, ਇੱਕ ਖਰਚੀਲੀ ਬਹੁਤ ਸੀ। ਦੂਜੇ ਨੰਬਰ 'ਤੇ ਇਹਦੀ ਸਭ ਤੋਂ ਵੱਡੀ ਕਮੀ ਕੀ ਸੀ, ਇਹ ਆਸਟਰੀਆ ਤੋਂ, ਆਸਟਰੀਆ ਦੀ ਰਾਜਕੁਮਾਰੀ ਸੀ, ਫਰਾਂਸ ਵਾਲਿਆਂ ਦੀ ਆਸਟਰੀਆ ਕੰਟਰੀ ਨਾਲ ਨਹੀਂ ਬਣਦੀ ਸੀ। ਠੀਕ ਹੈ ਨਾ, ਉੱਥੇ ਦੀ ਮਹਾਰਾਣੀ ਸੀ ਅਤੇ ਫਰਾਂਸ ਦੇ ਲੋਕਾਂ ਨੂੰ ਇਹ ਪਸੰਦ ਵੀ ਨਹੀਂ ਸੀ। ਇਹਦੀਆਂ ਭੈੜੀਆਂ ਆਦਤਾਂ ਕਰਕੇ, ਖਰਚੀਲਾਪਨ, ਬਹੁਤ ਜ਼ਿਆਦਾ ਫਜ਼ੂਲ ਖਰਚੀ ਕਾਰਨ ਫਰਾਂਸ ਦੇ ਲੋਕਾਂ ਨੇ ਇਹਨੂੰ ਡਿਸਲਾਈਕ ਕਰਨਾ ਸ਼ੁਰੂ ਕਰਤਾ ਅਤੇ ਇਹਦਾ ਨਾਮ ਪਾਤਾ ਮਿਸਿਜ਼ ਘਾਟਾ। ਇਹਨੇ ਬਾਦਸ਼ਾਹ ਨੂੰ ਵੀ ਆਪਣੇ ਹੱਥਾਂ ਦੀ ਕੱਟ ਪੁਤਲੀ ਬਣਾ ਰੱਖਿਆ ਸੀ, ਰਾਜ ਨੂੰ ਆਪਦੇ ਹਿਸਾਬ ਨਾਲ ਹੀ ਚਲਾ ਰਹੀ ਸੀ। ਕਈ ਹਿਸਟੋਰੀਅਨਸ ਤਾਂ ਐਂ ਦੱਸਦੇ ਨੇ, ਕਹਿੰਦੇ ਇੱਕ ਰਾਜ ਨੂੰ ਇਹ ਜਹਾਜ਼ ਰੂਪੀ, ਇੱਕ ਜਿਹੜਾ ਰਾਜ ਹੈ, ਜਿਹੜਾ ਰਾਜ ਹੈ, ਦੇਖੋ ਇਹ ਰਾਜ ਹੈ, ਇਹ ਸਟੇਟ ਆ, ਇਹ ਰਾਜ ਹੈ, ਠੀਕ ਹੈ, ਜਿਹਦੇ 'ਤੇ ਲੂਈ ਸੋਲਮੇ ਦਾ ਰਾਜ ਹੈ, ਇਹ ਇਹ ਇੱਕ ਜਹਾਜ਼ ਬਣ ਚੁੱਕਾ ਹੈ, ਇਹਦੇ ਅੱਗੇ ਇੱਕ ਚੱਟਾਨ ਵੱਡੀ ਸਾਰੀ ਖੜੀ ਹੈ। ਕਹਿੰਦੇ ਜਹਾਜ਼ ਨੂੰ ਚੱਟਾਨ ਦੇ ਵਿੱਚ ਐਂ ਲੱਗ ਰਿਹਾ ਵੀ ਚੱਟਾਨ ਦੇ ਵਿੱਚ ਵੱਜੂਗਾ ਅਤੇ ਠਾ ਇਹਦੇ ਟੁਕੜੇ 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 ਹੋ ਜਾਣਗੇ। ਦੇਖੋ ਕਿੱਡਾ ਵੱਡਾ, ਲੋਕ ਡਰ ਗਏ, ਕਹਿੰਦੇ ਇਹ ਤਾਂ ਚੱਲ ਟੁਕੜੇ ਟੁਕੜੇ ਹੋ ਜਾਣਗੇ, ਸਾਡਾ ਕੀ ਬਣੂ, ਆਮ ਜਨਤਾ ਦਾ ਕੀ ਬਣੂ, ਆਮ ਜਨਤਾ ਕੀ ਕਰੂ ਇਹਦੇ 'ਚ, ਅਸੀਂ ਕਿੱਥੇ ਜਾਵਾਂਗੇ, ਅਸੀਂ ਕਿੱਥੇ ਰਹਾਂਗੇ, ਅਸੀਂ ਆਪਣੇ ਬੱਚੇ ਕਿੱਥੇ ਲੈ ਕੇ ਜਾਣੇ ਆ। ਉਸੇ ਰਾਜ ਨੂੰ ਬਚਾਉਣ ਲਈ ਇਹਨਾਂ ਨੇ ਰਿਵੋਲਟ ਕੀਤਾ। ਇਹ ਸੀ ਪੋਲੀਟੀਕਲ ਕੌਜ਼ਿਸ ਸਾਡੇ, ਜਿਹਦੇ 'ਚ ਲੂਈ 13ਵਾਂ ਹੋ ਗਿਆ, ਹੈਨਰੀ 4ਵਾਂ ਹੋ ਗਿਆ, ਲੂਈ 15ਵਾਂ ਹੋ ਗਿਆ, 16ਵਾਂ ਹੋ ਗਿਆ, ਮੈਰੀ ਐਂਟੋਨੀਅਤ ਹੋ ਗਏ, ਕਿਸਾਨਾਂ ਵੱਲ ਕੋਈ ਧਿਆਨ ਨਹੀਂ, ਦੋਸ਼ਪੂਰਨ ਸ਼ਾਸਨ ਵਿਵਸਥਾ ਹੈ, ਸ਼ਾਹੀ ਦਰਬਾਰ ਦੀ ਫਜ਼ੂਲ ਖਰਚੀ ਹੋ ਰਹੀ ਹੈ, ਲੋਕ ਇਹਨਾਂ ਚੀਜ਼ਾਂ ਤੋਂ ਅੱਕ ਕੇ ਲੋਕਾਂ ਨੇ ਰਿਵੋਲਟ ਕਰਨਾ ਸਟਾਰਟ ਕਰਤਾ। ਓਕੇ, ਹੁਣ ਅਗਲੇ ਪੁਆਇੰਟ ਕਰਦੇ ਹਾਂ, ਉਹਦੇ 'ਚ ਆਪਾਂ ਸੋਸ਼ਲ ਦੇਖਦੇ ਹਾਂ ਵੀ ਇਹਦੇ 'ਚ ਸਮਾਜਿਕ ਦਾ ਕੀ ਸੀਗਾ, ਕਿਹੜੇ ਕਿਹੜੇ ਵਰਗ ਆਏ, ਕਿਵੇਂ ਆਏ। ਓਕੇ, ਥੈਂਕ ਯੂ। ਪਹਿਲਾਂ ਇਹ ਵਾਲਾ ਲੈਕਚਰ ਸੁਣੋ, ਦੈਨ ਆਪਾਂ ਕੰਟੀਨਿਊ ਕਰਦੇ ਹਾਂ ਸਮਾਜਿਕ ਕਾਰਨ ਕਿਹੜੇ ਕਿਹੜੇ ਸੀ। ਥੈਂਕਸ।